जी बिस्मिल्लाहिर्रहमानिर्रहीम मित्रां दी मजबानी खातर लहू दिले दा छाणी दा कट कलेजा कीतम बैरे सोभी लायक नाही तेरे होर तौफीक नहीं कुछ मेरे पियो कटोरा पानी दा तू ही ताना तू ही बीना तू ही ताण नताणी दा मित्रां दी मजबानी खातर लहू दिले दा छाणी दा पंजाब इंस्टीट्यूट ऑफ लैंग्वेज आर्ट एंड कल्चर और ब्लाक लोक स्टूडियो हमेशा किसी ना किसी बड़े गुणवंती साडे प्रौणे दे नाल असीं एक बैठक रखने आ छोटी जी गलबात करने आ और उहदे जिहड़े गुण ने उहनूं सामने लिआउण दी कोशिश करीदा और पब्लिक दे सामने उहनूं लिआईदा और खास तौर से इस पंजाबी दे हवाले नाल जिहड़े लोकां दा काम है खा उह म्यूजिक दी डोमेन च शायरी दी डोमेन च आर्ट कला दे किसे भी पक्ख उहनां दे पक्ख और पद्धर ते काम कीता है उहदे लई पंजाब इंस्टीट्यूट ऑफ लैंग्वेज आर्ट एंड कल्चर हमेशा जतन करता रहता है और साडा कोई ना कोई कोशिश होंदी है कि असी इस हवाले नाल कोई आर करिए। अज दी एक छोटी जी नशिस्त जिहदे च पाकिस्तान दे पंजाब दे बड़े मारूफ शायर और बड़े खूबसूरत इंसान जनाब अमीन कुंजाई होरी साढ़े नाल ने और बहुत ही एक मन्नी परमन्नी दानश्वर साफी और उन्होंने कई तारुफ ने कई शश चहत तारुफ ने कई पक्षा ते जनाब मोहतरमा तैयबा बुखारी साढ़े नाल तशरीफ रख दियां ने जिन्होंने इस अमीन कुंजाई होरां दी किताब जिहड़ी अकलापे ये मेरे सामने पई और मैं कैमरे के सामने भी कर रहा हूँ इस अकलापे नूं जनाब उन्होंने छापिया है और मकतबा है पाक अदब दे नाम तो इन्होंने छापिया है और बड़ी खूबसूरत किताब छपी है और इहदे पिछे डॉक्टर सूरज सदफ होरां ने डूंगी गल दे नाम तो इस किताब बारे अपने विचार जिहड़े ने सांझे कीते ने। अमीन कुंजाई होरां दी बड़ी अरसे तो असीं शायरी सुनने हाँ और उन्होंने विचार भी सुनने हाँ शायरी के हवाले नाल पंजाबी प्यारे ने पंजाबी लई लिखते ने सेवा करते ने पंजाब लई ते एक इस किताब का टाइटल पाकिस्तान के बड़े ही गुणी जिहड़ा मुसव्वर ने साडे जनाब बड़े बिलाक च भी अजकल काम कर रहे हैं बिलाक लई बहुत ही खूबसूरत सूफी बाबियां दियां उन्होंने तस्वीरां जिहड़ियां ने बनाईया ने असलम कमाल साहब जिन्होंने फैज साहब के सारिया किताबों के उन्होंने टाइटल बनाए ने और तकरीबन मैं कोई हज़ारा की तादाद टाइटल ने मैं कोई फिगर नहीं दस सकता क्योंकि मैनू जितों तक ये यकीन है कि वह है हज़ारा की तादाद ने और ये बहुत खूबसूरत ये भी टाइटल बड़ा खूबसूरत है अकलापा और ये उन्होंने अपना जोड़ा उन्होंने रसमुल खत है कमाल रसमुल खत उन्होंने उन्होंने ही वरत्या ये तो सब तो पहले तो असं अमीन कुंजाई होरां जी आयां नूं आखने अमीन साहब जी आयां नूं तैयबा जी जी आयां नूं खाकान साहब बहुत शुक्रिया तुहाडा और जिवें जिवें तुसीं गलबात कर रहे सो तो मैनूं अब्बास नजमी याद आ रहा सी क्योंकि 70s और लेट 70s विच वो पंजाबी प्रोग्राम लाहौर तो करते सन और इवें दा ही प्रोग्राम हुंदा सी जिहदे विच किसे एक लिखारी नूं शायर नूं बुलांदे सन और उन्हें डूंगियां डूंगियां और बड़िया मिठिया मिठिया सवाल करके ते उहदी जिंदगी और उहदे कम दे उत्ते गलबात करदे सन ते मैनूं बड़ा चंगा लगा कि वह अमीन कुंजाई कि जिहड़ा कदी घर बह के वेखदा सी अब्बास नजमी नूं ते उहदा दिल करदा सी कि शायद कदी मैं भी इहो जिहा कोई काम करा कि शायद मैं मैनूं ही कोई पछाण मिले कोई मेरा कोई शनाख्त होवे ते अज मौला दा मौला पंचतन पाक और रब मेरे दा बड़ा करम है कि मैनूं ही इह तौफीक अता होई है और तुहाडी मुहब्बत है कि तुसीं मैनूं बहुत ही बहुत शुक्रिया तुहाडा तुसीं बड़ा माण दित्ता तशरीफ लियाए हो और साडे कोल इस साडी इस बैठक च और पिलाक लोक स्टूडियो च पिलाक टीवी दे उत्ते सॉरी ते ओ ताकि असीं तुहाडे नाल बह सकीए गल कर सकीए तुहाडे नाल यादां जिहड़ियां ने तुहाडी हयाती दियां वी सांझियां करिए तुहाडी शायरी सुणीए जी जरूर और कदों तो तुसीं शायरी शुरू कीती शायरी शुरू होंदी नहीं उतरदी मेरा ईमान है ठीक है चूंकि इलहामी कैफियत दा नाम है शायरी और मेरे उत्ते जिसले फीलिंग आई 82-83 की गल है जब मैनू एक कंसीव होया कि मैं कुछ लिख सकना वा और कुछ हादसा ऐसा होया कि मैं 10 साल बिस्तरे अपने बिस्तरे ते गुजारे ना मैं चल सकता सा ना मैं फिर सकता सा और
ਮੇਰਾ ਓੜਨਾ ਵਿਛਾਉਣਾ ਮੇਰਾ ਬਿਸਤਰਾ ਸੀ ਪਾਕਿਸਤਾਨ ਰੇਡੀਓ ਪਾਕਿਸਤਾਨ ਸੀ ਪਾਕਿਸਤਾਨ ਟੈਲੀਵਿਜ਼ਨ ਦਾ ਇੱਕ ਚੈਨਲ ਸੀ ਅਤੇ ਮੇਰੇ ਕੋਲ ਉਹਨਾਂ ਪ੍ਰੋਗਰਾਮਾਂ ਦੀ ਸਾਰੀ ਲਿਸਟ ਹੁੰਦੀ ਸੀ ਜਿਹੜੀ ਬਸੀਰਤ ਤੋਂ ਲੈ ਕੇ ਅਤੇ ਫਰਮਾਨੇ ਲਾਈ ਤੱਕ 11 ਵਜੇ ਤੱਕ ਚੱਲਦਾ ਸੀ ਸੋਮਵਾਰ ਨੂੰ ਛੁੱਟੀ ਹੁੰਦੀ ਸੀ ਮੰਗਲ ਬੁੱਧ ਨੂੰ ਗੋਸ਼ਤ ਦੀ ਛੁੱਟੀ ਹੁੰਦੀ ਸੀ ਠੀਕ ਹੈ ਉਹ ਉੱਥੇ ਬੜਾ ਕੁਝ ਮੈਂ ਸਿੱਖਿਆ ਉੱਥੋਂ ਉਸ ਵੇਲੇ ਮੇਰੇ ਅੰਦਰ ਕਿਉਂਕਿ ਮੇਰਾ ਪੜ੍ਹਨਾ ਲਿਖਣਾ ਜਾਂ ਤਾਲੀਮੀ ਮੇਰੀ ਜਿਹੜੀ ਸੀ ਨਾ ਉਹ ਰੁਕ ਗਈ ਸੀ ਅਤੇ ਉਸ ਵੇਲੇ ਫਿਰ ਮੈਂ 5ਵੀਂ ਤੋਂ ਬਾਅਦ 10 ਜਿਹੜੇ ਸਾਲ ਮੈਂ ਬਿਸਤਰ 'ਤੇ ਗੁਜ਼ਾਰੇ ਉਹਦੇ 'ਚ ਮੈਂ ਅਦਬ ਪੜ੍ਹਿਆ ਟੀ ਵੀ ਤੋਂ ਸਿੱਖਿਆ ਆਵਾਜ਼ ਔਰ ਮਾਈਕ ਦੇ ਨਾਲ ਇਸ਼ਕ ਹੋਇਆ ਔਰ ਪਹਿਲੇ ਮੈਂ ਸ਼ਾਇਰੀ ਲਿਖ ਕੇ ਛੁਪਾਉਂਦਾ ਸਾਂ ਆਪਣੇ ਭੈਣਾਂ ਭਰਾਵਾਂ ਕੋਲ ਕਿ ਲਿਖ ਕੇ ਕਿਤੇ ਸਿਰਾਣੇ ਥੱਲੇ ਛੁਪਾ ਲੈਣੀ ਕਿਤੇ ਜੇਬ ਵਿੱਚ ਪਾ ਲੈਣੀ ਕਿ ਉਹ ਜੇ ਕਿਸੇ ਨੂੰ ਪਰਚੀ ਲੱਭਦੀ ਸੀ ਤਾਂ ਮਜ਼ਾਕ ਉਡਾਉਂਦਾ ਸੀ ਉਹ ਹੈ ਕੀ ਪਾਗਲਾ ਹੈ ਕੀ ਕਰਨਾ ਪਿਆ ਅਤੇ ਫਿਰ ਸ਼ਰਮਿੰਦਗੀ ਜੀ ਹੁੰਦੀ ਸੀ ਬਾਅਦ ਕਿ ਯਾਰ ਹਰੇ ਮੈਂ ਕੋਈ ਗਲਤ ਕੰਮ ਕਰ ਦਿੱਤਾ ਲੇਕਿਨ ਉਹ ਲੱਤ ਲੱਗੀ ਹੋਈ ਜਿਹੜੀ ਹੈ ਸੀ ਉਹ ਲੱਤ ਅੰਦਰ ਦੀ ਉਹ ਵੱਧਦੀ ਗਈ ਪਿਆਸ ਵੱਧਦੀ ਗਈ ਅਤੇ ਮਾਲਕ ਨੇ ਫਿਰ ਬੁੱਲੇ ਸ਼ਾਹ ਔਰ ਸ਼ਾਹ ਨਾਇਤ ਔਰ ਵਾਰਿਸ ਸ਼ਾਹ ਔਰ ਮੀਆਂ ਮੁਹੰਮਦ ਬਖਸ਼ ਸਾਹਿਬ ਦਾ ਜਿਹੜੇ ਪੈਗਾਮ ਵੱਲ ਰੁਜੂ ਮੇਰਾ ਹੋਇਆ ਰੱਬ ਵੱਲੋਂ ਅਤੇ ਮੈਨੂੰ ਇੰਝ ਲੱਗਾ ਜਿਵੇਂ ਮੈਂ ਇਹਨਾਂ ਦੇ ਕਬੀਲੇ ਦਾ ਕੋਈ ਵਿਛੜਿਆ ਜੀ ਹਾਂ ਜੀ ਹਾਂ ਪੱਖੂ ਹਾਂ ਜਿਹੜਾ ਰਹਿ ਗਿਆ ਪਿੱਛੇ ਅਤੇ ਮੇਰੀ ਕੋਈ ਇੰਨੀ ਔਕਾਤ ਉਸ ਲੈਵਲ ਦੀ ਤਾਂ ਨਹੀਂ ਲੇਕਿਨ ਜੋ ਅੰਦਰੋਂ ਅਤਾ ਹੁੰਦਾ ਰੱਬ ਵੱਲੋਂ ਓਲਾ ਵੱਲੋਂ ਉਹ ਮੈਂ ਲਿਖ ਲੈਂਦਾ ਵਾਂ ਔਰ ਇਹਦੇ ਵਿੱਚ ਇਸ ਇਕਲਾਪੇ ਦਾ ਮਿਲਾਪ ਜਿਹੜਾ ਹੋਇਆ ਉਹ ਮੈਂ ਸਮਝਦਾ ਵਾਂ ਮੋਹਤਰਮਾ ਤਹਿਬਾ ਬੁਖਾਰੀ ਦੇ ਵੱਲ ਦੀ ਵਜ੍ਹਾ ਤੋਂ ਹੋਇਆ ਕਿਉਂਕਿ ਮੈਂ ਕਈ ਸਾਲਾਂ ਤੋਂ ਲੈ ਕੇ ਆਪਣਾ ਜ਼ੰਬੀਲ ਵਾਲਾ ਥੈਲਾ ਫਿਰ ਰਿਹਾ ਸਾਂ ਅਤੇ ਕੱਢ ਕੱਢ ਕੇ ਮੈਂ ਚੀਜ਼ਾਂ ਵਿਖਾਉਂਦਾ ਸਾਂ ਆਪਣੇ ਦੋਸਤਾਂ ਮਿੱਤਰਾਂ ਯਾਰਾਂ ਨੂੰ ਸੁਣਿਆ ਨੂੰ ਜਿਹੜੇ ਸੋ ਕਾਲ ਕਹਿੰਦੇ ਸਨ ਅਸੀਂ ਤੇਰੇ ਯਾਰ ਹਾਂ ਤੇਰੇ ਸੰਗੀ ਹਾਂ ਤੇਰੇ ਮਿੱਤਰ ਹਾਂ ਲੇਕਿਨ ਕੋਈ ਵੀ ਮੰਨਣ ਨੂੰ ਤਿਆਰ ਹੀ ਨਹੀਂ ਸੀ ਕਿ ਅਭੀਨ ਕੁੰਜਾਈ ਵੀ ਕੁਝ ਹੈ ਵੇ ਕੋਈ ਉਹਦਾ ਹਰਫ ਵਿੱਚ ਤੌਕੀਰ ਹੈ ਵੇ ਕੋਈ ਉਹਦੇ ਹਰਫ ਵਿੱਚ ਸਾਹ ਹੈ ਵੇ ਅਤੇ ਉਹ ਸਾਹ ਪਾਇਆ ਅਗਰ ਤਾਂ ਮੋਹਤਰਮਾ ਤਹਿਬਾ ਬੁਖਾਰੀ ਮਕਤਬਾ ਪਾਕ ਜਿਹੜਾ ਅਦਬ ਉਹਨਾਂ ਦੇ ਜੀ ਬਹੁਤ ਮਿਹਰਬਾਨੀ ਤੁਸੀਂ ਤਸ਼ਰੀਫ ਲਿਆਏ ਹੋ ਔਰ ਤੁਸੀਂ ਇਹਨਾਂ ਦੀ ਸ਼ਾਇਰੀ ਪੜ੍ਹੀ ਹੈ ਪਹਿਲੀ ਤਾਂ ਗੱਲ ਹੈ ਤੁਸੀਂ ਇਹਨਾਂ ਦੀ ਸ਼ਾਇਰੀ 'ਤੇ ਸਾਰੇ ਖਿਆਲ ਲਈ ਮੈਂ ਤੁਹਾਨੂੰ ਦਾਵਤ ਦੇਣਾ ਦੂਜਾ ਇਹ ਕਿ ਤੁਸੀਂ ਇਸ ਹਵਾਲੇ ਨਾਲ ਵੀ ਵਿਚਾਰ ਸਾਂਝੇ ਕਰੋ ਕਿ ਕਿਤਾਬ ਤੁਸੀਂ ਛਾਪੀ ਹੈ ਔਰ ਕਿਵੇਂ ਤੁਹਾਨੂੰ ਖਿਆਲ ਆਇਆ ਕਿ ਮਕਤਬਾ ਪਾਕ ਪਾਕ ਫਿਕਰ ਕੀ ਪਾਕ ਅਦਬ ਅਤੇ ਇਹਦਾ ਨਾਂ ਵੀ ਬੜਾ ਖੂਬਸੂਰਤ ਅਤੇ ਪਾਕ ਅਦਬ ਬੜੀ ਖੂਬਸੂਰਤ ਅਤੇ ਇਹਦੇ ਵੱਲੋਂ ਇਹਨੂੰ ਛਾਪਿਆ ਜਾਵੇ ਬਹੁਤ ਬਹੁਤ ਸ਼ੁਕਰੀਆ ਜੀ ਖਾਕਾਨ ਭਾਈ ਅਸੀਂ ਤੇ ਤੁਹਾਨੂੰ ਸਾਫ ਨਹੀਂ ਕਵਾਂਗੇ ਅਸੀਂ ਤੁਹਾਨੂੰ ਭਾਈ ਕਵਾਂਗੇ ਉਹਦੀ ਵਜ੍ਹਾ ਤੁਸੀਂ ਪੰਜਾਬ ਦਾ ਤਾਰਫ ਤੁਸੀਂ ਕਰਵਾਉਂਦੇ ਹੋ ਪੰਜਾਬ ਦੀ ਖਿਦਮਤ ਤੁਸੀਂ ਕਰਦੇ ਹੋ ਤੁਸੀਂ ਇਸ ਧਰਤੀ ਨੂੰ ਕਦੇ ਵੀ ਖਾਮੋਸ਼ ਨਹੀਂ ਰਹਿਣ ਦਿਓਗੇ ਸਾਨੂੰ ਪਤਾ ਹੈ ਇਹੋ ਜਿਹੇ ਪੰਜਾਬ ਦੇ ਪੁੱਤਰਾਂ ਦੇ ਹੱਥ 'ਚ ਡੋਰ ਆਈ ਹੈ ਅਤੇ ਇਹੋ ਜਿਹੇ ਪੰਜਾਬ ਦੇ ਪੁੱਤਰ ਇਲਮ ਦੇ ਰਾਹਾਂ 'ਤੇ ਟੁਰ ਪਏ ਨੇ ਅਤੇ ਜਿਹੜੇ ਆਪਣੀ ਧਰਤੀ ਦਾ ਨਾਂ ਵੀ ਰੋਸ਼ਨ ਕਰਨਗੇ ਅਤੇ ਨਾਲ ਨਾਲ ਇਸ ਧਰਤੀ 'ਤੇ ਜਿੰਨੇ ਵੀ ਪੰਜਾਬ ਦੇ ਪੁੱਤਰ ਕੰਮ ਕਰ ਰਹੇ ਨੇ ਕੁਛ ਆਪਣੇ ਹੱਥਾਂ ਨਾਲ ਕੁਛ ਆਪਣੇ ਫਨ ਨਾਲ ਕੁਛ ਆਪਣੇ ਹਰਫਾਂ ਨਾਲ ਕੁਛ ਆਪਣੀ ਸ਼ਖਸੀਅਤ ਦੇ ਨਾਲ ਤੁਸੀਂ ਉਹਨਾਂ ਨੂੰ ਅੱਗੇ ਲਿਆਓਗੇ ਅਤੇ 30-35 ਵਰੇ ਮੈਨੂੰ ਵੀ ਹੋ ਗਏ ਇਸ ਵਤਨ ਦੀ ਖਿਦਮਤ ਕਰਦੇ ਹੋਏ ਅਸੀਂ ਜਰਨਲਿਸਟ ਜਿਹੜੇ ਸਹਾਫ਼ੀ ਜਿਹਨੂੰ ਉਰਦੂ 'ਚ ਤੁਸੀਂ ਕਹੋਗੇ ਜਾਂ ਲਿਖਾਰੀ ਕਹੋਗੇ ਜਾਂ ਪੱਤਰਕਾਰ ਕਹੋਗੇ ਕੋਈ ਵੀ ਲਫ਼ਜ਼ ਤੁਸੀਂ ਇਸਤੇਮਾਲ ਕਰ ਲਓ ਅਸੀਂ ਉਹਨਾਂ ਦੇ ਪਿੱਛੇ ਪਿੱਛੇ ਟੁਰਨੇ ਹਾਂ ਅਤੇ ਅਸੀਂ ਦੇਖਦੇ ਹਾਂ ਕਿ ਕਿੱਥੇ ਤਾਈਂ ਜਾਂਦੇ ਨੇ ਅਤੇ ਅਮੀਨ ਕੁੰਜਾਈ ਸਾਹਿਬ ਵੀ ਫਿਰਦੇ ਰਹੇ ਫਿਰਦੇ ਰਹੇ ਫਿਰਦੇ ਰਹੇ ਆਪਣੀ ਜ਼ੰਬੀਲ ਮੇਰੇ ਕੋਲ ਲੈ ਕੇ ਆਏ ਮੈਨੂੰ ਤਾਂ ਜ਼ੰਬੀਲ ਬੜੀ ਕੀਮਤੀ ਲੱਗੀ ਅੱਛਾ ਪੰਜਾਬ ਦੀ ਅਮਾਨਤ ਲੱਗੀ ਮੈਂ ਕਿਹਾ ਪੰਜਾਬ ਦੀ ਅਮਾਨਤ ਪੰਜਾਬ ਦੇ ਸਪੁਰਦ ਕਰਨੀ ਚਾਹੀਦੀ ਹੈ ਇਹੀਓ ਕੰਮ ਮੇਰੇ ਵਾਲਿਦ ਸਾਹਿਬ ਕਰਦੇ ਸਨ ਉਹ ਵੀ ਸ਼ਾਇਰ ਸਨ ਅੱਛਾ ਪੰਜਾਬੀ ਦੀ ਵੀ ਖਿਦਮਤ ਕੀਤੀ ਉਹਨਾਂ ਨੇ ਉਰਦੂ ਦੀ ਵੀ ਜਦੋਂ ਪਾਕਿਸਤਾਨ ਬਣਿਆ ਪੰਜਾਬ ਵੰਡਿਆ ਗਿਆ ਇਹ ਬੜੀ ਤਾਰੀਖ ਹੈ ਅਤੇ ਫਿਰ ਕਦੀ ਗੱਲ ਕਰਾਂਗੇ ਅਸੀਂ ਉਹ ਵੰਡ ਦੇ ਜਿਹੜੇ ਜ਼ਖਮ ਨੇ ਨਾ ਉਹ ਇਹ ਹੁਣੇ ਤਾਂ ਹੀ ਸਾਫ਼ ਕਰਦੇ ਆ ਰਹੇ ਨੇ ਕੋਈ ਵੇਖੇ ਭਾਵੇਂ ਨਾ ਵੇਖੇ ਕੋਈ ਦੇਖੇ
ਤੇ ਕੋਈ ਸਾਫ਼ ਕਰੇ ਭਾਵੇਂ ਨਾ ਕਰੇ, ਕੋਈ ਸਾਡੇ ਜ਼ਖਮਾਂ ਤੇ ਮਰਹਮ ਰੱਖੇ ਨਾ ਰੱਖੇ, ਅਸੀਂ ਹਾਲੇ ਤਾਈਂ ਜ਼ਖਮੀ ਆ। ਤੇ ਪਤਾ ਨਹੀਂ ਜਦੋਂ ਤਾਈਂ ਜ਼ਿੰਦਾ ਜਾਂ ਜਦੋਂ ਤਾਈਂ ਸਾਡੀਆਂ ਨਸਲਾਂ ਜ਼ਿੰਦਾ ਰਹਿਣਗੀਆਂ, ਇਹ ਜ਼ਖਮ ਪਤਾ ਨਹੀਂ ਕਿੱਥੋਂ ਤਾਈਂ ਜਾਣਗੇ। ਇਹ ਜ਼ਖਮ ਨਹੀਂ ਖਤਮ ਹੋ ਸਕਦੇ, ਕਿਉਂਕਿ ਇਹ ਐਡੇ ਡੂੰਘੇ ਨੇ, ਐਡੇ ਗੂੜੇ ਨੇ, ਐਡੇ ਵੱਡੇ ਨੇ। ਇਹ ਜ਼ਖਮਾਂ ਨੂੰ ਭਰਿਆ ਨਹੀਂ ਜਾ ਸਕਦਾ। ਅਸੀਂ ਲਫ਼ਜ਼ਾਂ ਨਾਲ ਦੀ ਖਿਦਮਤ ਨਾਲ ਅਸੀਂ ਇਹਨਾਂ ਜ਼ਖਮਾਂ ਨੂੰ ਭਰ ਰਹੇ ਹਾਂ, ਇਹਨਾਂ ਨੂੰ ਸਾਫ਼ ਕਰ ਰਹੇ ਹਾਂ, ਅਤੇ ਨਸਲਾਂ ਵਾਸਤੇ ਰਸਤੇ ਬਣਾ ਰਹੇ ਹਾਂ ਕਿ ਉਹ ਚੱਲਣ ਅਤੇ ਉਹ ਪੰਜਾਬ ਦੀ ਖਿਦਮਤ ਕਰਨ, ਇਨਸਾਨਾਂ ਦੀ ਖਿਦਮਤ ਕਰਨ, ਜ਼ਿੰਦਾ ਲੋਕਾਂ ਦੀ ਖਿਦਮਤ ਕਰਨ। ਸਾਡੇ ਇੱਥੇ ਬੜਾ ਅਜੀਬ, ਖੌਫਨਾਕ ਅਤੇ ਬੁਰਾ, ਤੁਸੀਂ ਮੇਰੇ ਰਾਏ ਨਾਲ ਇਖਤਲਾਫ ਕਰ ਸਕਦੇ ਹੋ, ਲੇਕਿਨ ਤੁਹਾਨੂੰ ਮੈਨੂੰ ਸੁਣਨਾ ਜ਼ਰੂਰ ਪਏਗਾ ਅਤੇ ਸੁਣਨਾ ਚਾਹੀਦਾ, ਬਰਦਾਸ਼ਤ ਰੱਖਣੀ ਚਾਹੀਦੀ ਹੈ। ਅੱਜ ਸਾਡੇ 'ਚੋਂ ਸਭ ਤੋਂ ਵੱਡੀ ਜਿਹੜੀ ਕਮੀ ਹੈ ਉਹ ਬਰਦਾਸ਼ਤ ਦੀ ਹੈ। ਅਮੀਨ ਕੁੰਜਾਈ ਸਾਹਿਬ ਦੀ ਕਿਤਾਬ ਨਾਲ ਹੀ ਜੁੜੀ ਸਾਰੀਆਂ ਗੱਲਾਂ ਹੋ ਰਹੀਆਂ ਨੇ, ਅਸੀਂ ਇੱਧਰ ਉੱਧਰ ਨਹੀਂ ਹੋ ਰਹੇ। ਮੈਂ ਕਿਤਾਬ ਇਸ ਵਾਸਤੇ ਨਹੀਂ ਫਰੋਲਣੀ ਇੱਥੇ ਕਿ ਤੁਸੀਂ ਇਹਨੂੰ ਫਰੋਲੋ, ਇਹ ਤੁਹਾਡੀ ਜ਼ਿੰਮੇਦਾਰੀ ਹੈ। ਮੇਰਾ ਕੰਮ ਸੀ ਇਹਨਾਂ ਦੇ ਸਾਰੇ ਵਿਖਰੇ, ਟੁੱਟੇ ਭੱਜੇ, ਚੰਗੇ ਉੱਤੋਂ ਆਉਣ ਵਾਲੇ ਲਫ਼ਜ਼ਾਂ ਨੂੰ ਇਕੱਠਿਆਂ ਕਰਕੇ ਤੁਹਾਡੇ ਹਵਾਲੇ ਕਰ ਦੇਣਾ। ਮੈਂ ਉਹ ਜ਼ਿੰਮੇਦਾਰੀ ਪੂਰੀ ਕਰ ਦਿੱਤੀ। ਮੇਰੇ ਵਾਲਦ ਸਾਹਿਬ ਦੀ ਵੀ ਇਹੀ ਜ਼ਿੰਮੇਦਾਰੀ ਸਰ, ਉਹ ਵੀ ਇਸ ਤਰ੍ਹਾਂ ਦੇ ਹੀ ਲੋਕ ਜਿਹੜੇ ਸੱਚੇ ਸੁੱਚੇ ਦਰਵੇਸ਼ ਫਕੀਰ, ਜਿਨ੍ਹਾਂ ਨੇ ਬਗੈਰ ਕਿਸੇ ਮਫਾਦ ਤੋਂ ਇਸ ਮੁਲਕ ਦੀ, ਇਸ ਧਰਤੀ ਦੀ ਖਿਦਮਤ ਕੀਤੀ, ਉਹਨਾਂ ਨੂੰ ਲੈ ਕੇ ਅੱਗੇ ਟੁਰਦੇ ਸੀ। ਅਤੇ ਮੈਂ ਕਿਹਾ ਅਸੀਂ ਵੀ ਇਹੀਓ ਕੰਮ ਕਰੀਏ। ਅਤੇ ਇਹ ਕੰਮ ਹੁਣ ਬੜਾ ਘੱਟਦਾ ਜਾ ਰਿਹਾ, ਅਫਸੋਸ ਦੇ ਨਾਲ ਕਹਿਣਾ ਪੈਂਦਾ। ਅਤੇ ਜਿਹੜੇ ਲੋਕ ਵੀ ਇਹ ਕੰਮ ਕਰ ਰਹੇ ਨੇ ਉਹ ਕਾਰੋਬਾਰ ਦੇ ਤੌਰ 'ਤੇ ਕਰ ਰਹੇ ਨੇ, ਇਹਦੇ 'ਚ ਅਸੀਂ ਕਾਰੋਬਾਰ ਨਹੀਂ ਸੋਚਿਆ। ਇਸੇ ਵਾਸਤੇ ਤੁਸੀਂ ਸਾਨੂੰ ਬੁਲਾਇਆ, ਇਸੇ ਵਾਸਤੇ ਇਹ ਕਿਤਾਬ ਵੀ ਅਸੀਂ ਸਾਰਿਆਂ ਨੇ ਰਲ ਮਿਲ ਕੇ ਛਾਪੀ। ਅਸਲਮ ਕਮਾਲ ਹੋਰੀ ਸਾਹਿਬ ਦਾ ਕਮਾਲ ਵੀ ਤੁਸੀਂ ਦਿਖਾਇਆ, ਅਮੀਨ ਕੁੰਜਾਈ ਸਾਹਿਬ ਦੀ ਅਮਾਨਤ ਵੀ ਤੁਸੀਂ ਦੱਸੀ, ਅਤੇ ਕੁੰਜਾਈ ਸਾਹਿਬ ਨੇ ਆਪਣਾ ਪੂਰਾ ਸਫ਼ਰ ਅਤੇ ਆਪਣਾ ਪੂਰਾ ਧਰਤੀ ਨਾਲ ਤਾਲੁਕ ਵੀ ਤੁਹਾਨੂੰ ਦੱਸਿਆ, ਤੁਸੀਂ ਮੇਰਾ ਤਾਲੁਕ ਵੀ ਦੱਸਿਆ। ਅਸੀਂ ਸਾਰਿਆਂ ਨੇ ਰਲ ਮਿਲ ਕੇ ਅਤੇ ਪੜ੍ਹੇ ਲਿਖੇ ਅੰਦਾਜ਼ ਨਾਲ ਜਿੰਨਾ ਸਾਡੇ ਕੋਲੋਂ ਖਿਦਮਤ ਹੋ ਸਕਦੀ ਸੀ, ਅਸੀਂ ਆਉਣ ਵਾਲੀ ਨਸਲ ਵਾਸਤੇ, ਅਸੀਂ ਪੰਜਾਬ ਦੇ ਕਲਚਰ ਨੂੰ ਅੱਗੇ ਲਿਆਉਣ ਵਾਸਤੇ, ਅਸੀਂ ਕੁਛ ਨਹੀਂ ਕਰ ਸਕਦੇ ਇਸ ਕਲਚਰ ਵਾਸਤੇ। ਐਡਾ ਵੱਡਾ ਕੰਮ ਹੈ, ਐਡਾ ਵੱਡਾ ਕਲਚਰ ਹੈ, ਐਡਾ ਵੱਡਾ ਨਾਂ ਹੈ ਪੰਜਾਬ ਦਾ, ਅਸੀਂ ਤਾਂ ਪੰਜਾਬੀ ਕਹਿਲਾ ਲਈਏ, ਸਾਡੇ ਵਾਸਤੇ ਬੜੇ ਫਖਰ ਦੀ ਗੱਲ ਹੈ। ਅਸੀਂ ਖੈਰ ਬਾਹਰ ਰਲ ਮਿਲ ਕੇ ਛੋਟੀ ਜਿਹੀ ਖਿਦਮਤ ਕੀਤੀ ਹੈ। ਗੁਫ਼ਤਗੂ ਦਾ ਦਾਇਰਾ ਬਹੁਤ ਜ਼ਿਆਦਾ ਵੱਡਿਆਂ ਨਹੀਂ ਕਰਦੇ, ਥੋੜ੍ਹਾ ਥੋੜ੍ਹਾ ਬਚ ਬੁਚ ਕੇ ਅਤੇ ਇਕਲਾਪੇ ਉੱਤੇ ਰਹਿੰਦੇ ਹਾਂ। ਅਤੇ ਅਸੀਂ ਜੋ ਇਕੱਲਿਆਂ 'ਚ ਇਕੱਲਿਆਂ ਬਹਿ ਕੇ ਜੋ ਕੁਛ ਸੋਚਦੇ ਰਹੇ ਹਾਂ, ਜੋ ਕੁਛ ਲਿਖਦੇ ਰਹੇ ਹਾਂ, ਜੋ ਕੁਛ ਆਪਣੀ ਧਰਤੀ ਬਾਰੇ ਅਸੀਂ ਜਜ਼ਬਾਤ ਰੱਖਦੇ ਰਹੇ ਹਾਂ, ਅਸੀਂ ਉਹ ਸਾਰੇ ਸਮੇਟ ਸਮੁੱਟ ਕੇ ਤੁਹਾਡੇ ਵਾਸਤੇ ਚੰਦ ਲਫ਼ਜ਼, ਚੰਦ ਕਾਗਜ਼ਾਂ ਉੱਤੇ ਅਸੀਂ ਉਹਨੂੰ ਮੁੰਤਕਿਲ ਕਰ ਦਿੱਤਾ। ਅਤੇ ਹੁਣ ਇਹ ਤੁਹਾਡੇ ਹੀ ਜ਼ਿੰਮੇਦਾਰੀ ਹੈ, ਤੁਸੀਂ ਇਹਨਾਂ ਨੂੰ ਪੜ੍ਹੋ, ਤੁਸੀਂ ਵੀ ਇਹ ਦੇਖੋ। ਅਸੀਂ ਇਦਾਰਿਆਂ ਨੂੰ ਦੇਖ ਦੇਖ ਕੇ, ਬੰਦਿਆਂ ਨੂੰ ਦੇਖ ਦੇਖ ਕੇ ਸਿੱਖੇ ਹਾਂ, ਪੜ੍ਹੇ ਹਾਂ, ਲਿਖੇ ਹਾਂ, ਅੱਗੇ ਵਧੇ ਹਾਂ। ਤੁਸੀਂ ਵੀ ਅੱਗੇ ਵਧਣਾ ਹੈ, ਇਹੀਓ ਅੱਗੇ ਵਧਣ ਦਾ ਅੰਦਾਜ਼ ਹੈ। ਤੁਸੀਂ ਕਿਸੇ ਨੂੰ ਕੋਣੀ ਮਾਰ ਕੇ ਧੱਕਾ ਦੇ ਕੇ ਨਹੀਂ ਵੱਧ ਸਕਦੇ। ਤੁਸੀਂ ਸਿਰਫ ਇਹਨਾਂ ਦੀ ਸ਼ਾਇਰੀ ਬਾਰੇ ਹੁਣ ਆਪਣੇ ਵਿਚਾਰ ਸਾਂਝੇ ਕਰਨੇ ਨੇ ਕਿ ਤੁਸੀਂ ਇਹਨਾਂ ਦੀ ਇਹਨਾਂ ਬਤੌਰ ਸ਼ਾਇਰ ਕੈਸਾ ਪਾਇਆ? ਜਿਸ ਤਰ੍ਹਾਂ ਕੁੰਜਾਈ ਸਾਹਿਬ ਨੇ ਕਿਹਾ ਨਾ ਕਿ ਇਹਨਾਂ ਨੂੰ ਜੋ ਉੱਥੇ ਮਹਿਸੂਸ ਹੁੰਦਾ ਰਿਹਾ ਉੱਥੇ ਇਹਨਾਂ ਕੋਲੋਂ ਆਉਂਦਾ ਰਿਹਾ, ਅੱਗੇ ਦਿੰਦੇ ਰਹੇ। ਬਿਲਕੁਲ ਇਸੇ ਤਰ੍ਹਾਂ ਇਹਨਾਂ ਦੇ ਫੀਲਿੰਗਸ ਨੂੰ ਮੈਂ, ਇਹਨਾਂ ਦੇ ਅਹਿਸਾਸਾਤ ਨੂੰ ਅਤੇ ਇਹਨਾਂ ਦੇ ਤਾਸੁਰਾਤ ਨੂੰ, ਹੀਰਾ ਅੱਲਾ ਦੀ ਜ਼ਾਤ ਜਿਸ ਤਰ੍ਹਾਂ ਕਾਨਾਂ 'ਚ ਪਿਆ, ਕੋਲਿਆਂ 'ਚ ਪਿਆ ਹੁੰਦਾ, ਉਹਨੂੰ ਤੁਸੀਂ ਕੱਢਦੇ ਹੋ, ਉਹਨੂੰ ਤੁਸੀਂ ਸਾਫ਼ ਕਰਦੇ ਹੋ, ਜਿੰਨੀ ਤੁਹਾਨੂੰ ਰੱਬ ਨੇ ਮੁਹਾਰਤ ਦਿੱਤੀ ਹੈ, ਤੁਸੀਂ ਉਸ ਹੀਰੇ ਨਾਲ ਆਪਣੀ ਸਲਾਹੀਆਂ ਤੁਹਾਨੂੰ ਰਲਾ ਮਿਲਾ ਕੇ ਅਤੇ ਤੁਸੀਂ ਉਹਨੂੰ ਦੁਨੀਆਂ ਦੇ ਸਾਹਮਣੇ ਪੇਸ਼ ਕਰਦੇ ਹੋ, ਅਸਲ ਹੀਰੇ ਦੀ ਸ਼ਕਲ ਦਿੰਦੇ ਹੋ। ਅਤੇ ਉਸੇ ਤਰ੍ਹਾਂ ਇਹਨਾਂ ਦੀ ਫੀਲਿੰਗਸ ਨੂੰ ਮੈਂ ਕੋਸ਼ਿਸ਼ ਕੀਤੀ ਹੈ ਕਲਾਪੇ 'ਚ, ਇਹਨਾਂ ਦੇ ਜਿਹੜੇ ਸੁੱਚੇ ਸੱਚੇ ਮੋਤੀ ਇਹਨਾਂ ਨੇ ਲਫ਼ਜ਼ਾਂ ਦੀ ਸੂਰਤ 'ਚ ਲਿਖੇ ਕਾਗਜ਼ ਦੇ ਉੱਤੇ, ਉਹਨਾਂ ਨੂੰ ਅਸੀਂ ਉਹਨੇ ਹੀ ਸੱਚਾ ਸੁੱਚਿਆਂ ਮੋਤੀਆਂ ਨੂੰ ਅਸੀਂ ਨਿਖਾਰ ਕੇ ਆਪਣੀ ਪੂਰੀ ਐਫਰਟਸ ਨਾਲ ਉਹਨਾਂ ਨੂੰ ਸਾਹਮਣੇ ਲੈ ਕੇ ਆਏ ਹਾਂ। ਅਤੇ ਜੋ ਇਹਨਾਂ ਦੀ ਸ਼ਾਇਰੀ ਹੈ, ਬਿਲਕੁਲ ਤੁਸੀਂ ਇਹ ਨੋਟ ਕਰਨਾ, ਅਸੀਂ ਕੋਈ ਇਸ਼ਕ 'ਚ ਮੁਬਤਲਾ ਹੈ, ਕਰੋ, ਬੁਰੀ ਗੱਲ ਨਹੀਂ। ਕੋਈ ਕੁੜੀ ਦੇ ਪਿੱਛੇ ਜਾ ਰਿਹਾ, ਜਾਓ, ਕੋਈ ਗੱਲ ਨਹੀਂ, ਲੇਕਿਨ ਉੱਥੇ ਤੇ ਜਾਓ ਨਾ ਜਿੱਥੇ ਤੇ ਕਾਨੂੰਨ ਦੀ ਹੱਦ ਨਾ ਮੁੱਕ ਜਾਵੇ। ਹੁਣ ਕਾਨੂੰਨ ਦੀ ਤਾਂ ਤੁਸੀਂ ਹੱਦਾਂ ਹੀ ਮੁਕਾ ਰਹੇ ਹੋ ਨਾ। ਕੁੰਜਾਈ ਸਾਹਿਬ ਤੁਹਾਨੂੰ ਇੱਕ ਐਸੇ ਦੌਰ 'ਚ ਲੈ ਜਾਂਦੇ ਨੇ, ਇੱਕ ਐਸੇ ਇਸ਼ਕ ਦੇ ਪਿੱਛੇ ਲੈ ਜਾਂਦੇ ਨੇ ਜਿੱਥੇ ਤਮਾਮ ਹੱਦਾਂ, ਤਮਾਮ ਕਾਨੂੰਨ ਮੁੱਕ ਜਾਂਦੇ ਨੇ। ਮਸਲਨ ਇਹ ਦੁਨਿਆਵੀ ਇਸ਼ਕ ਦੇ ਪਿੱਛੇ ਨਹੀਂ ਤੁਹਾਨੂੰ ਲੈ ਕੇ ਜਾ ਰਿਹਾ, ਇਹ ਹਕੀਕੀ ਇਸ਼ਕ ਦੇ ਪਿੱਛੇ ਤੁਹਾਨੂੰ ਲੈ ਕੇ ਜਾ ਰਹੇ ਨੇ। ਰੱਬ ਦੀ ਗੱਲ ਕਰਦੇ ਨੇ, ਸਭ ਦੀ ਗੱਲ ਕਰਦੇ ਨੇ, ਪੰਜਾਬ ਦੀ ਗੱਲ ਕਰਦੇ ਨੇ, ਆਪ ਦੀ ਗੱਲ ਕਰਦੇ ਨੇ, ਆਪ ਦੀ ਗੱਲ ਕਰਦੇ ਨੇ, ਆਪ ਦੀ ਅਤੇ ਆਪ ਦੀ ਗੱਲ ਕਰਦੇ ਨੇ। ਮੈਂ ਬਾਰ ਬਾਰ ਤੁਹਾਨੂੰ ਜ਼ੋਰ ਦੇ ਕੇ ਕਿਹਾ ਕਿ ਸਾਨੂੰ ਇਹਨਾਂ ਲਫ਼ਜ਼ਾਂ 'ਚ ਜਾਣਾ ਪਏਗਾ, ਪੰਜਾਬ ਦੇ ਪਾਣੀ 'ਚ ਡੁੱਬਣਾ ਪਏਗਾ, ਫਿਰ ਨਿਕਲਣਾ ਪਏਗਾ ਅਤੇ ਸਾਨੂੰ ਪਤਾ ਚੱਲੇਗਾ ਕਿ ਸ਼ਾਇਰੀ ਕੀ ਹੁੰਦੀ ਹੈ, ਸੱਚ ਕੀ ਹੁੰਦਾ, ਸੁੱਚਾ ਕੀ ਹੁੰਦਾ, ਮੋਤੀ ਕੀ ਹੁੰਦੇ ਨੇ ਅਤੇ ਸ਼ਾਇਰੀ ਕੀ ਹੁੰਦੀ ਹੈ।
ਬੜੀ ਛੋਟੀ ਬੈਚ ਇਹਨਾਂ ਨੇ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ। ਤੁਸੀਂ ਕੋਈ ਵੀ ਕਿਤਾਬ ਦਾ ਕੋਈ ਵੀ ਹਰਫ ਪੜ੍ਹ ਲਓ, ਕੋਈ ਵੀ ਵਰਕਾ ਫੜੋਲ ਲਓ, ਤੁਹਾਨੂੰ ਇਹ 'ਚ ਸੱਚਾਈ ਨਜ਼ਰ ਆਏਗੀ। ਇਹ ਕਲਾਪਾ ਨਾਮ ਕੁੰਜਾਈ ਸਾਹਿਬ ਤੁਸੀਂ ਰੱਖਿਆ ਜਾਂ ਤੁਹਾਡੇ ਪਬਲਿਸ਼ਰ ਨੇ ਰੱਖਿਆ? ਨਹੀਂ, ਇਹ ਮੈਂ ਖੁਦ ਰੱਖਿਆ ਜੀ। ਔਰ ਮਜ਼ੇ ਦੀ ਗੱਲ ਤੁਹਾਨੂੰ ਦੱਸਾਂ ਕਿ ਅਸਲਮ ਕਮਾਲ ਸਾਹਿਬ ਮੇਰੇ ਤੋਂ ਸੀਨੀਅਰ ਨੇ, ਲੇਕਿਨ ਮੇਰੇ ਦੋਸਤ ਨੇ, ਬਹੁਤ ਅਜ਼ੀਜ਼ ਔਰ ਬੜਾ ਪਿਆਰ ਕਰਦੇ ਨੇ। ਔਰ ਉਹਨਾਂ ਦਾ ਤੁਸੀਂ ਦੱਸ ਰਹੇ ਸੋ ਕਿ ਟਾਈਟਲ ਵਾਈਜ਼ ਇੱਕ ਹੋਰ ਮੈਂ ਵਜ਼ਾਹਤ ਕਰਨਾ ਚਾਹਾਂਗਾ ਕਿ ਉਹਨਾਂ ਦਾ ਨਾਂ ਗਿਨੀਸ ਬੁੱਕ ਵਿੱਚ ਸ਼ਾਮਿਲ ਹੈ, ਕਿ ਉਹਨਾਂ ਨੇ ਇੰਨਾ ਟਾਈਟਲਸ ਬਣਾ ਚੁੱਕੇ ਨੇ। ਔਰ ਇਕਲਾਪਾ ਮੇਰਾ ਆਪਣੇ ਅੰਦਰ ਦਾ ਇਕੱਲਾਪਨ ਸੀ, ਅਤੇ ਦੂਜਾ ਮੈਨੂੰ ਇਹ ਸੀ ਕਿ ਰੱਬ ਇਕੱਲਾ ਹੈ ਅਤੇ ਮੈਂ ਵੀ ਇਕੱਲਾ, ਅਤੇ ਦੋਵੇਂ ਮਿਲ ਕੇ ਗੱਲਾਂ ਕਰੀਏ। ਕਿਉਂਕਿ ਮੈਂ ਕਾਲੇ ਕੋਠੇ ਵਾਲੇ ਨਾਲ ਇਸ਼ਕ ਕਰਨਾ ਵਾ, ਉਹਦੇ ਬੰਦਿਆਂ ਨਾਲ ਇਸ਼ਕ ਕਰਨਾ ਵਾ, ਔਰ ਉਹ ਹੀ ਅਤਾ ਕਰਦਾ। ਔਰ ਯਕੀਨ ਮੰਨੋ, ਮੈਨੂੰ ਇਹ ਕਹਿਣ 'ਚ ਕੋਈ ਆਰ ਨਹੀਂ ਹੈ ਕਿ ਕੋਈ ਜ਼ਰੂਰੀ ਨਹੀਂ ਕਿ ਬੰਦਾ ਕਾਬੇ ਜਾ ਕੇ ਹੀ ਅੱਜ ਹੀ ਹੁੰਦਾ, ਘਰ ਬਹਿ ਕੇ ਵੀ ਰੱਬ ਅੱਜ ਹੀ ਅੱਜ ਕਰਾ ਦਿੰਦਾ। ਅਤੇ ਅਸੀਂ ਉਹ ਮਾੜੇ ਲੋਕ ਹਾਂ ਜਿਨ੍ਹਾਂ ਨੂੰ ਰੱਬ ਨੇ ਇੰਨੀ ਤੌਫੀਕ ਦਿੱਤੀ ਹੈ। ਔਰ ਮੈਂ ਤਾਂ ਉਹਦੇ ਨਾਲ ਲੜ ਕੇ ਵੀ ਆਪਣੀਆਂ ਗੱਲਾਂ ਮਨਵਾਉਂਦਾ ਵਾਂ। ਕੋਈ ਮੈਨੂੰ ਜ਼ਰੂਰੀ ਨਹੀਂ ਹੈ ਕਿ ਮੈਂ ਮੱਥੇ ਟੇਕਾਂ ਅਤੇ ਨਿਸ਼ਾਨ ਬਣਾਵਾਂ ਅਤੇ ਫਿਰ ਹੀ ਮੇਰੀ ਡਿਗਰੀ ਪਾਸ ਹੋਏਗੀ, ਨਹੀਂ। ਉਹਦਾ ਕਮਾਲ ਹੈ ਔਰ ਉਹ ਮੇਰੀ ਗੱਲ ਮੰਨਦਾ ਹੈ, ਮੈਨੂੰ ਸੁਣਦਾ ਹੈ। ਯਕੀਨ ਮੰਨੋ, ਸਹੀ, ਮੈਂ ਕੋਈ ਇਹ ਨਹੀਂ ਕਿ ਮੈਂ ਕੋਈ ਬੜਾ ਨੇਕ ਪਾਕ ਬੜਾ ਕੋਈ ਹਾਂ, ਮੈਂ ਆਮ ਦੁਨੀਆਦਾਰ ਹਾਂ। ਲੇਕਿਨ ਮੈਂ ਜਿਸਲੇ ਰੱਬ ਨਾਲ ਗੱਲ ਹੁੰਦੀ ਹੈ ਅੰਦਰ, ਜਿਸਲੇ ਖੁੱਲ੍ਹਦਾ ਅਤੇ ਉਹ ਮੇਰੀ ਹਰ ਗੱਲ ਨੂੰ ਮੰਨਦਾ ਔਰ ਮੈਨੂੰ ਉਹਨੇ ਦੁਨੀਆਂ ਦੀ ਹਰ ਨਿਮਤ ਅਤਾ ਫਰਮਾਈ ਹੈ, ਮੇਰੀ ਔਕਾਤ ਤੋਂ ਵੱਧ ਦਿੱਤਾ ਉਹਨੇ। ਯਕੀਨ ਮੰਨੋ, ਬੜੀ ਬਾਤ ਹੈ। ਔਰ ਮੈਂ ਅਤੇ ਅਕਸਰ ਦੋਸਤਾਂ ਨੂੰ ਕਹਿੰਦਾ ਕਿ ਮੈਂ ਜਿਸਲੇ ਬਰੇਸ ਆਪਣਾ ਲਾ ਦਿੰਦਾ ਅਤੇ ਮੈਂ ਘਰ ਰਿੜਨਾ ਵਾਂ, ਅਤੇ ਜਿਸਲੇ ਮੈਂ ਬਰੇਸ ਪਾ ਲੈਣਾ ਅਤੇ ਮੈਂ ਗੱਡੀ ਵੀ ਚਲਾ ਲੈਣਾ। ਇਹ ਉਸ ਰੱਬ ਦੀ, ਮੇਰੇ ਰੱਬ ਔਰ ਮੇਰੇ ਉਸ ਮੌਲਾ ਦੀ ਕਰਮ ਨਵਾਜ਼ੀ ਹੈ। ਮੇਰੀ ਔਕਾਤ ਕੁਝ ਵੀ ਨਹੀਂ, ਮੈਨੂੰ 40 ਵਾਰੀ ਹੋ ਗਏ ਨੇ ਇਸ ਕੰਮ ਵਿੱਚ। ਔਰ ਅਗਰ ਮੇਰੇ ਲਫਜ਼ਾਂ ਦੀ ਤੌਕੀਰ ਔਰ ਉਹਦੇ 'ਚ ਕੁਝ ਤਾਕਤ ਹੋਈ ਅਤੇ ਉਹ ਵਕਤ ਦਾ ਜਿਹੜਾ ਛਾਣਨਾ ਉਹ ਆਪ ਛਾਣ ਦੇਗਾ ਉਹਨੂੰ। ਬਹੁਤ ਅੱਛੀ। ਅਗਰ ਤਾਂ ਉਹਨਾਂ ਹਿੱਸਾ ਹੋਇਆ ਤਾਂ ਕੋਈ 10-15-20 ਸਾਲ ਬਾਅਦ ਕੋਈ ਕਹੇਗਾ ਕਿ ਯਾਰ ਹੈ, ਕੋਈ ਲਾਈਨ ਅੱਛੀ ਬੋਲ ਗਿਆ, ਕੋਈ ਲਫਜ਼ ਅੱਛਾ ਲਿਖ ਗਿਆ, ਅਤੇ ਜਿੰਨਾ ਹੋਇਆ ਤਾਂ ਆਪੇ ਮਿੱਟੀ 'ਚ ਮਿੱਟੀ ਸਾਰੇ ਹੀ ਹੋਣਾ, ਅਤੇ ਹੁੰਦੇ ਹੋ ਗਏ ਅਤੇ ਅਸਾਂ ਵੀ ਹੋਣਾ। ਇੱਕ ਕੋਸ਼ਿਸ਼, ਇੱਕ ਜਨੂਨ ਸੀ ਔਰ ਸੁਫੀਆਨਾ। ਔਰ ਫਿਰ ਮੇਰੇ ਇੱਕ ਮੈਂ ਗੱਲ ਕਰਨਾ ਚਾਹਾਂਗਾ ਤੁਹਾਡੀ ਇਜਾਜ਼ਤ, ਕਿ ਮੇਰੇ ਨਾਂ ਦੇ ਨਾਲ ਕੁੰਜਾ ਦਾ ਵੀ ਇੱਕ ਹਵਾਲਾ ਹੈ। ਔਰ ਕੁੰਜਾਈ ਸ਼ਰੀਫ, ਕੁੰਜਾਈ ਗਨੀਮਤ ਕੁੰਜਾਈ ਸਾਹਿਬ ਫਾਰਸੀ ਦੇ ਬਹੁਤ ਵੱਡੇ ਸ਼ਾਇਰ ਹੋਏ ਨੇ ਸਾਡੇ, ਰੂਹੀ ਕੁੰਜਾਈ ਸਾਹਿਬ। ਔਰ ਅਸੀਂ ਤਾਂ ਉਹਨਾਂ ਦੇ ਪਾਏ ਦੇ ਨਹੀਂ ਹੋ ਸਕਦੇ, ਲੇਕਿਨ ਅਸਾਂ ਉਹਨਾਂ ਦੇ ਪਿੱਛੇ ਟੁਰਦੇ ਰਹੇ ਹਾਂ, ਸ਼੍ਰੀ ਕੁੰਜਾਈ ਸਾਹਿਬ ਦੇ ਪਿੱਛੇ ਨੀਵੀਂ ਪਾ ਕੇ ਔਰ ਚੁੱਪ ਕਰਕੇ, ਅਤੇ ਸਾਨੂੰ ਇਹ ਵੀ ਫਖਰ ਹੈ। ਔਰ ਉਸ ਕੁੰਜਾ ਦੀ ਮਿੱਟੀ ਦੇ ਜ਼ਰਖੇਜ਼ੀ ਦਾ ਸ਼ਾਇਦ ਕੋਈ ਇਹ ਦੇਣ ਹੈ, ਮਾੜੀ ਜਿਹੀ ਸਾਡੇ ਹਿੱਸੇ 'ਚ ਵੀ ਆ ਗਈ ਹੈ। ਅਤੇ ਅੱਜ ਸ਼ਰੀਫ ਕੁੰਜਾਈ, ਰੂਹੀ ਕੁੰਜਾਈ ਔਰ ਜ਼ੁਹੇਰ ਕੁੰਜਾਈ ਤੋਂ ਬਾਅਦ ਅਮੀਨ ਕੁੰਜਾਈ ਵੀ ਤੁਹਾਡੇ ਕੋਲ ਬੈਠੇ। ਕਿਆ ਬਾਤ! ਅਮੀਨ ਕੁੰਜਾਈ ਸਾਹਿਬ ਕਹਿੰਦੇ ਨੇ ਜੀ ਕਿ ਇਸ਼ਕ ਕਰਨਾ ਸਜ਼ਾ ਬਣ ਗਿਆ, ਇਸ਼ਕ ਕਰਨਾ ਸਜ਼ਾ ਬਣ ਗਿਆ, ਸਾਰਾ ਜੱਗ ਮੇਰੇ ਲਈ ਖੁਦਾ ਬਣ ਗਿਆ, ਜ਼ਖਮ ਲਾਏ ਉਹਨੇ ਜਿਹੜੇ, ਹੱਸ ਕੇ ਮਿਲਿਆ ਤੇ ਮੇਰੀ ਦੁਆ ਬਣ ਗਿਆ, ਨਹੀਂ ਮੁੱਕਦਾ ਵਿਛੋੜਾ ਤੇਰੇ ਹਿਜਰ ਦਾ, ਪੂਰਾ ਜੁੱਸਾ ਹੀ ਮੇਰਾ ਦੁਆ ਬਣ ਗਿਆ, ਪੂਰਾ ਜੁੱਸਾ ਹੀ ਮੇਰਾ ਦੁਆ ਬਣ ਗਿਆ, ਪਹਿਲੀ ਪੇਸ਼ੀ ਤੇ ਮੈਂ ਟੰਗਿਆ ਗਿਆ, ਯਾਰ ਮੇਰਾ ਮੁਖਾਲਿਫ ਗਵਾਹ ਬਣ ਗਿਆ। ਬਹੁਤ ਅੱਛਾ। ਤੇ ਕੁੰਜਾਈ ਸਾਹਿਬ, ਅਸੀਂ ਤੁਹਾਨੂੰ ਦਰਖਾਸਤ ਕਰਾਂਗੇ ਕਿ ਤੁਸੀਂ ਆਪਣਾ ਕਲਾਮ ਸਾਨੂੰ ਖੁਦ ਸੁਣਾਓ। ਕੁੰਜਾਈ ਸਾਹਿਬ, ਜਦੋਂ ਤੁਸੀਂ ਆਪਣਾ ਕਲਾਮ ਲੱਭਣਗੇ, ਮੈਂ ਤੁਹਾਨੂੰ ਇੱਕ ਹੋਰ ਬੜੀ ਜ਼ਬਰਦਸਤ ਗੱਲ ਦੱਸਾਂ। ਮੇਰੇ ਕੋਲ, ਸਾਡੇ ਕੋਲ ਆਉਂਦੀਆਂ ਰਹਿੰਦੀਆਂ ਨੇ ਬਹੁਤ ਸਾਰੇ ਲੋਕਾਂ ਦੀਆਂ ਤਹਿਰੀਰਾਂ, ਅਸੀਂ ਰੋਜ਼ ਸੈਂਕੜੋ ਲੋਕਾਂ ਨੂੰ ਪੜ੍ਹਦੇ ਹਾਂ, ਉਹਨਾਂ ਨੂੰ ਅਖਬਾਰਾਂ 'ਚ ਅਤੇ ਟੀ ਵੀ 'ਚ ਅਤੇ ਰੇਡੀਓ 'ਚ ਅਸੀਂ ਉਹਨਾਂ ਨੂੰ ਡਿਲੀਵਰ ਕਰਦੇ ਹਾਂ, ਸਾਡਾ ਕੰਮ ਹੀ ਹੈ। ਕੁੰਜਾਈ ਸਾਹਿਬ ਦੇ ਕਲਾਮ 'ਚ ਜਿਸ ਤਰ੍ਹਾਂ ਆਪਣਾ ਫੁਰਕਾਨ ਭਾਈ ਤੁਸੀਂ ਪੜ੍ਹਿਆ, ਇਹਨਾਂ ਦੇ ਕਲਾਮ 'ਚ ਇਨਸਾਨ ਦੋਸਤੀ ਅਤੇ ਇਨਸਾਨੀਅਤ ਦੇ ਨਾਲ ਮੁਹੱਬਤ, ਇਹ ਦੋ ਗੱਲਾਂ
ਤੇ ਫਿਰ ਜਦੋਂ ਤੁਸੀਂ ਇਨਸਾਨ ਬਣ ਜਾਓ ਤੇ ਜਦੋਂ ਤੁਸੀਂ ਇਨਸਾਨੀਅਤ ਨਾਲ ਮੁਹੱਬਤ ਕਰੋ ਇਹਨਾਂ ਤੇ ਫਿਰ ਦੁੱਖ ਮੁੱਕਣਾ ਸ਼ੁਰੂ ਹੋ ਜਾਂਦੇ ਨੇ, ਫਿਰ ਇਸ਼ਕ ਦੀ ਮੰਜ਼ਿਲ ਸ਼ੁਰੂ ਹੋਣਾ ਸ਼ੁਰੂ ਹੋ ਜਾਂਦੀ ਹੈ ਤੇ ਸਿੱਧੀ ਰਾਹ ਨਜ਼ਰ ਆਉਣੀ ਸ਼ੁਰੂ ਹੋ ਜਾਂਦੀ ਹੈ ਤੇ ਫਿਰ ਮਾਸ਼ਰਾ ਫਿਰ ਜੰਨਤ ਦੀ ਤੇ ਦੋਜ਼ਖ ਦੀ ਤਕਸੀਮ ਵੀ ਖਤਮ ਹੋ ਜਾਏਗੀ, ਫਿਰ ਤੁਹਾਨੂੰ ਦੁਨੀਆ ਹੀ ਜੰਨਤ ਲੱਗੇਗੀ, ਜ਼ਿੰਦਗੀ ਸਜ਼ਾ ਤੇ ਅਜ਼ਾਬ ਤੇ ਵਬਾਲ ਨਹੀਂ ਲੱਗੇਗੀ, ਤੁਸੀਂ ਕਿਸੇ ਨੂੰ ਜੇਬ ਕੱਟ ਕੇ ਖੁਸ਼ ਨਹੀਂ ਹੋਗੇ, ਕਿਸੇ ਦਾ ਹੱਕ ਮਾਰ ਕੇ ਖੁਸ਼ ਨਹੀਂ ਹੋਗੇ, ਤੁਹਾਨੂੰ ਹਕੀਕੀ ਖੁਸ਼ੀ ਲੱਭੇਗੀ ਤੇ ਉਹ ਸ਼ਾਇਰੀ ਹੈ। ਇਸੇ ਵਾਸਤੇ ਅਸੀਂ ਕਿਹਾ ਕਿ ਤੁਸੀਂ ਲਫ਼ਜ਼ਾਂ ਦੀ ਹੁਰਮਤ ਨੂੰ ਜਾਣੋ, ਲਫ਼ਜ਼ਾਂ ਨੂੰ ਪਹਿਚਾਣੋ, ਲਫ਼ਜ਼ਾਂ ਨੂੰ ਪੜ੍ਹੋ, ਕਿਤਾਬ ਨਾਲ ਆਪਣਾ ਰਿਸ਼ਤਾ ਮਜ਼ਬੂਤ ਕਰੋ, ਜਦ ਤੱਕ ਰਿਸ਼ਤਾ ਮਜ਼ਬੂਤ ਨਹੀਂ ਹੋਏਗਾ ਮਾਸ਼ਰੇ 'ਚ ਅਮਨ ਨਹੀਂ ਆਏਗਾ। ਲਓ ਜੀ ਮੈਂ ਪੰਜ ਮਿਸਰੇ ਪੰਜਾਬੀ ਦੇ ਇਸ਼ਕ ਦਾ ਐਨ, ਵਾਹ ਜੀ ਇਸ਼ਕ ਦਾ ਐਨ, ਇਸ਼ਕ ਦਾ ਐਨ ਸਮਝ ਨਾ ਆਵੇ, ਵਾਹ ਸ਼ੀਨ ਇਸ਼ਕ ਦਾ ਸ਼ੱਕ ਵਿੱਚ ਪਾਵੇ, ਵਾਹ ਕਾਫ ਇਸ਼ਕ ਦਾ ਕੋਲ ਬੁਲਾਵੇ, ਵਾਹ ਹਿਜਰ ਦਾ ਮੌਸਮ ਤਰਲੇ ਪਾਵੇ, ਵਾਹ ਵਸਲ ਦਾ ਵੇਲਾ ਲੰਘਦਾ ਜਾਵੇ, ਵਾਹ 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 ਬਹੁਤ ਸ਼ੁਕਰੀਆ। ਤੇ ਇੱਕ ਹੋਰ ਇੱਕ ਕਹਿ ਲਓ ਨਜ਼ਮ ਹੈ ਮੈਨੂੰ ਬੜੀ ਹੀ ਪਸੰਦ ਹੈ ਜੀ, ਉਹ ਪੇਸ਼ ਕਰ ਰਿਹਾ ਕਿ ਕਈ ਵਰੇ ਹੋਏ ਮੈਨੂੰ ਭੁੱਲ ਬੈਠਾ, ਕਈ ਵਰੇ ਹੋਏ ਮੈਨੂੰ ਭੁੱਲ ਬੈਠਾ, ਜਿਹਨੇ ਭੇਜਿਆ ਇਸ ਜਹਾਨ ਅੰਦਰ, ਕਈ ਵਰੇ ਹੋਏ ਮੈਨੂੰ ਭੁੱਲ ਬੈਠਾ, ਜਿਹਨੇ ਭੇਜਿਆ ਇਸ ਜਹਾਨ ਅੰਦਰ, ਮੈਂ ਆਪਣਾ ਆਪ ਗਵਾ ਬੈਠਾ ਇਸ ਮਿੱਟੀ ਦੇ ਖਾਲੀ ਮਕਾਨ ਅੰਦਰ, ਮੈਂ ਆਪਣਾ ਆਪ ਗਵਾ ਬੈਠਾ ਇਸ ਮਿੱਟੀ ਦੇ ਖਾਲੀ ਮਕਾਨ ਅੰਦਰ, ਮਾਲ ਲੱਭਦਾ ਨਹੀਂ ਜਿਹੜਾ ਵਿਕ ਜਾਵੇ, ਮੈਨੂੰ ਦੱਸੋ ਕੀ ਪਾਵਾਂ ਦੁਕਾਨ ਅੰਦਰ, ਜਿਹੜਾ ਵਿਕ ਜਾਵੇ ਮੈਨੂੰ ਦੱਸੋ ਕੀ ਪਾਵਾਂ ਦੁਕਾਨ ਅੰਦਰ, ਔਰ ਮੁਹੱਬਤ ਜੀ ਔਰ ਦੁਕਾਨ ਅੰਦਰ ਇੱਕੋ ਸਾਧਕ ਅਮੀਨ ਬਣਾਇਆ ਈ, ਇੱਕੋ ਸਾਧਕ ਅਮੀਨ ਬਣਾਇਆ ਈ ਸੱਲ ਸਲਮ, ਨਹੀਂ ਲੱਭਦਾ ਦੂਜਾ ਕੁਰਾਨ ਅੰਦਰ, ਨਹੀਂ ਲੱਭਦਾ ਕੁਰਾਨ ਅੰਦਰ, ਉਹਦੇ ਵਸ ਨੇ ਐਸਾ ਬੇਵਸ ਕੀਤਾ, ਨਹੀਂ ਮੁਕਦਾ ਮੇਰੇ ਸ਼ੈਤਾਨ ਅੰਦਰ। ਔਰ ਆਖਰੀ ਸ਼ੇਰ ਗੌਰਤਲਬ ਹੈ ਆਪਣਾ ਹਕਾਨ ਭਾਈ, ਤੈਨੂੰ ਕਿਸੇ ਸ਼ਰੀਕ ਦੀ ਲੋੜ ਨਹੀਂ ਸੀ, ਤੈਨੂੰ ਕਿਸੇ ਸ਼ਰੀਕ ਦੀ ਲੋੜ ਨਹੀਂ ਸੀ, ਇਹ ਕੰਮ ਪਾਇਆ ਤੂੰ ਆਪ ਸ਼ੈਤਾਨ ਅੰਦਰ, ਇਹ ਕੰਮ ਪਾਇਆ ਤੂੰ ਆਪ ਸ਼ੈਤਾਨ ਅੰਦਰ। ਔਰ ਇੱਕ ਹੋਰ ਚੀਜ਼ ਮੈਂ ਸ਼ੇਅਰ ਕਰਨਾ ਚਾਹ ਰਿਹਾ ਵਾਂ, ਬੜਾ ਹੀ ਮੈਨੂੰ ਚੰਗਾ ਲੱਗਦਾ ਕਿ ਸੱਚੇ ਲੋਕ ਵੀ ਔਖੇ ਹੁੰਦੇ, ਸੱਚੇ ਲੋਕ ਵੀ ਔਖੇ ਹੁੰਦੇ, ਚੜ੍ਹਦੇ ਸ਼ੌਕ ਵੀ ਧੋਖੇ ਹੁੰਦੇ, ਵਾਹ। ਔਰ ਜੇਕਰ ਯਾਰ ਨਜ਼ਰ ਕਰ ਲੈਂਦਾ ਸਾਡੇ ਜੇ ਵੀ ਸੌਖੇ ਹੁੰਦੇ, ਬਹੁਤ ਅੱਛੇ ਬਹੁਤ ਅੱਛੇ, ਜੇਕਰ ਯਾਰ ਨਜ਼ਰ ਕਰ ਲੈਂਦਾ ਸਾਡੇ ਜੇ ਵੀ ਸੌਖੇ ਹੁੰਦੇ, ਔਰ ਪਾਣੀ ਲੋਕੀ ਭਰ ਭਰ ਪੀਂਦੇ, ਪਾਣੀ ਲੋਕੀ ਖੂਹਾਂ ਦੇ ਅਸੀਂ ਬੋਕੇ ਹੁੰਦੇ, ਖੂਹਾਂ ਦੇ ਅਸੀਂ ਬੋਕੇ ਹੁੰਦੇ, ਕਿਆ ਸੇਵਾ ਦਾ ਇੱਕ ਕਨਸੈਪਟ ਹੈ ਜੀ, ਵਾਹ ਵਾਹ। ਮੈਂ ਤੁਹਾਨੂੰ ਕਿਹਾ ਸੀ ਨਾ ਖਾਕਾਨ ਸਾਹਿਬ ਕਿ ਅਸੀਂ ਗਜ਼ਲਾਂ ਨਹੀਂ ਛਾਪੀਆਂ, ਅਸੀਂ ਕੋਈ ਦੁਨੀਆਦਾਰੀ ਦੀ ਗੱਲ ਨਹੀਂ ਕੀਤੀ, ਅਸੀਂ ਸਾਰਿਆਂ ਨੇ ਰਲ ਮਿਲ ਕੇ ਰੱਬ ਨਾਲ ਆਪਣੇ ਇਕੱਲੇਪਨ ਨਾਲ ਜਿਹੜੀ ਗੱਲ ਕੀਤੀ ਸੀ, ਅਸੀਂ ਉਹ ਮਿਲ ਕੇ ਅਸੀਂ ਇਕਲਾਪੇ ਦੇ ਸੂਰਜ 'ਚ ਪੇਸ਼ ਕੀਤੀ ਹੈ, ਤੇ ਪੜ੍ਹਨੀ ਚਾਹੀਦੀ ਹੈ ਤੇ ਗੱਲ ਕਰਨੀ ਚਾਹੀਦੀ ਹੈ, ਕਦੀ ਇਕੱਲਿਆਂ 'ਚ ਆਪਣੇ ਆਪ ਨਾਲ ਗੱਲ ਤੇ ਕਰੋ। ਬਿਲਕੁਲ ਸਹੀ ਗੱਲ। ਇੱਕ ਹੋਰ ਚੀਜ਼ ਪੇਸ਼ ਕਰ ਰਿਹਾ ਮੁਖਤਸਰ ਨਜ਼ਮ ਹੈ, ਮੇਰੇ ਲੂੰ ਲੂੰ ਦੇ ਵਿੱਚ ਚੀਕਾਂ ਨੇ, ਮੇਰੇ ਲੂੰ ਲੂੰ ਦੇ ਵਿੱਚ ਚੀਕਾਂ ਨੇ, ਮੈਨੂੰ ਤੇਰੀਆਂ ਯਾਰ ਉਡੀਕਾਂ ਨੇ, ਬਹੁਤ ਅੱਛੇ, ਔਰ ਮੇਰੇ ਵੈਰੀ ਨਾ ਮੈਨੂੰ ਮਾਰ ਸਕੇ, ਮੈਨੂੰ ਮਾਰਿਆ ਰਲ ਸ਼ਰੀਕਾਂ ਨੇ, ਮੇਰੇ ਵੈਰੀ ਨਾ ਮੈਨੂੰ ਮਾਰ ਸਕੇ, ਮੈਨੂੰ ਮਾਰਿਆ ਰਲ ਸ਼ਰੀਕਾਂ ਨੇ, ਮੈਂ ਮੁੜ ਮੁੜ ਹੱਥ ਪਿਆ ਪੜਨਾ ਵਾ, ਤੇਰੇ ਨਾਂ ਦੀਆਂ ਕਿੱਥੇ ਲੀਕਾਂ ਨੇ, ਮੈਂ ਮੁੜ ਮੁੜ ਹੱਥ ਪਿਆ ਪੜਨਾ ਵਾ, ਤੇਰੇ ਨਾਂ ਦੀਆਂ ਕਿੱਥੇ ਲੀਕਾਂ ਨੇ। ਔਰ ਇੱਕ ਨਜ਼ਮ ਜਿਹੜੀ ਕਿ ਮੈਂ ਖਾਸ ਤੌਰ ਤੇ ਕੈਫੀਅਤ ਸੀ ਮੇਰੇ ਉੱਤੇ ਕਿ ਮੈਂ ਉਹ ਸ਼ੇਅਰ ਕਰਨਾ ਚਾਹਾਂਗਾ ਆਪਣੇ ਸੁਣਨੇ ਵਾਲਿਆਂ 'ਤੇ ਔਰ ਤੁਹਾਡੇ ਸਾਰੇ ਲੋਕਾਂ 'ਤੇ, ਉਹ ਇੱਕ ਰੋਣਾ ਨਜ਼ਮ ਦਾ ਸਰਨਾਵਾ ਹੈ ਰੋਣਾ, ਇਹ ਸਾਡੇ ਅੱਜ ਦੇ ਦੌਰ ਦਾ ਇੱਕ ਇਲਮੀ ਹੈ ਜਿਹੜਾ ਮੈਂ ਪੇਸ਼ ਕੀਤਾ ਕਿ ਹੌਲੀ ਹੌਲੀ ਛੁਪ ਕੇ ਰੋਣਾ, ਹੌਲੀ ਹੌਲੀ ਛੁਪ ਕੇ ਰੋਣਾ, ਦਵਾਈ ਰੱਖ ਸਰਾਣੇ ਸੋਣਾ, ਹੌਲੀ ਹੌਲੀ ਛੁਪ ਕੇ ਰੋਣਾ, ਦਵਾਈ ਰੱਖ ਸਰਾਣੇ ਸੋਣਾ, ਬੱਚੇ ਬੱਚੇ ਵਾਂਗ ਪਰਿੰਦਿਆਂ ਉੱਡ ਗਏ,
बच्चे वांग परिंदे परिंदियां उड़ गए माई बाप नू कलियां छड़ गए भेजदे ने व्हाट्सएप ते वीडियो कहंदे ने ना फिक्र करो कुछ आ जावांगे छेती घर नू आ जावांगे छेती घर नू झूठे लारे ला छड़दे ने विचों विची वट छड़दे ने रुख ते जेड़ा रुख तो जेड़ा उड़ जांदा है ओ पंछी मुड़ मुड़ नहीं आंदा है वो पंछी मुड़ नहीं आंदा है वक्त दे हथी रुल जांदा है बच्चियां विचो पुल जांदा है ओदे भी कोई मां प्यो सन जिन्ना ओनू दुध पिलाया झोली चुकिया मोंडे बाया दुनिया दा फिर इलम सिखाया बुढ़े वेले साथ दवेगा दुखा नू वो मात दवेगा जींदे जियो घर ना आया बस कबर विच लाण आया बस कबर विच लाण ओ कलियां आया ना कोई पुत्र नाल लियाया ना दादे दा मूंह वखाया चुप चुप इते आन खलोता रोंदा सी ओ सब तो बोता चुप चुप इते आन खलोता रोंदा सी ओ सब तो बोता और बाकी ये बस रब दी अता है के की मंदिर मस्जिद जाना ही कर साफ तू अपने अंदर नू वाह की मस्जिद मंदिर जाना ही की मंदिर की मस्जिद मंदिर जाना ही कर साफ तू अपने अंदर नू कर अपने आप कर अपनी आप नफी पहले फिर उंगल चुकी दूजे ते एक चाती पाले अपने वल ए मेल ए वेला मुड़ नहीं आना ही ना काम कोई रखी कल ते तू बहुत अच्छे और इस तरह दी एक जड़ी मैनू हुण तुसी कहंदे जाओगे ते मैं और पूरी हंजुआ दी तस्वी पढ़ पढ़ के असी यार नाराजी कर पाए जिस प्यार ते कीता मान बड़ा ओ प्यार ना राजी कर पाए साड़ी किस्मत ही बदकिस्मत सी असी यार ना राजी कर पाए और एक होर मैनू बड़ी चीज अच्छी आ गई है कि ख्वाबां दे लश्कारे अंदर चंद दिसदा है तारे अंदर ख्वाबां दे लश्कारे अंदर चंद दिसदा है तारे अंदर और बाज तेरे नहीं दिसदा कोई आवे कौन सवारे अंदर बाज तेरे नहीं दिसदा कोई आवे कौन सवारे अंदर और कुंडिया कोई ना तिन्नू खो लै जावे कोई ना तिन्नू कुंडियां ताले मारे अंदर और जद भी हस के मिल पैंदी है आ जाना वा लारे अंदर क्या बात है जद भी हस के मिल पैंदी है आ जाना वा लारे अंदर बनदा ताला और नाली दे विच डिग्गी होई सी नाली दे विच डिग्गी होई सी लगी इट जो बारे अंदर इट दी गल हो रही सी और इस दा जो आखरी शेर है कि रब ने जद कलबूत बनाया वाह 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 रब ने जद कलबूत बनाया इश्क भी गुनियागारे अंदर इश्क भी गुनियागारे अंदर अच्छा बहुत अच्छा इश्क भी गुनियागारे अंदर क्या कहना और इतने हुण के चलदा रहेगा कोई गलबात करने हैं फिर भी कोई वक्फा करने हैं बच्चे ताड़े जी माशाल्लाह मेरे दो बेटियां ने जी एक बेटा है जी बड़ी बेटी डॉक्टर है माशाल्लाह और बेटा मेरा एमफिल कर रहा है आईआर इच छोटी बेटी हुण 12वीं दा रिजल्ट आना है अच्छा आज ही ते उन्नच भी शायरी दा ज़ौक आया नहीं उन्हां विच एस्थेटिक सेंस जिहड़ी है काफ़ी है जिहड़ी है ना एक पहचान शेर सुनन दा शौक है हाँ अजे लिखण दा नहीं उन्हां दा रुझान कह लो एक मैं ते अपने कमरे च होना और वो एक आदत है ऐसी कोई कह लो मनीर नियाज साहब वाली या बड़े अपना उस्ताद दामन और वाली के
ਚਿਕਨ ਹਸਨ ਭੱਟੀ ਸਾਹਿਬ ਦੀ ਮੇਰੀ ਬੱਚੀ ਗੱਲ ਕਰ ਰਹੀ ਸੀ ਕਿ ਜਿਹਨੇ ਪੜ੍ਹਨ ਵਾਲਾ ਹੁੰਦਾ ਨਾ ਉਹਨੇ ਆਪਣੇ ਕਿਤਾਬਾਂ ਆਪਣੇ ਬਿਸਤਰੇ ਦੇ ਇਰਦ ਗਿਰਦ ਹੀ ਲਾਈਆਂ ਹੁੰਦੀਆਂ ਨੇ ਅਤੇ ਮੇਰਾ ਵੀ ਇਹੀ ਕੰਮ ਹੈ ਮੇਰੇ ਕਮਰੇ 'ਚ ਤੁਸੀਂ ਆਓ ਅਤੇ ਮੇਰੇ ਬਿਸਤਰੇ 'ਤੇ ਕਿਤਾਬਾਂ ਅਤੇ ਪਰਚੀਆਂ ਹੀ ਮਿਲਣਗੀਆਂ ਜਿਹੜੀ ਮੇਰੇ ਅਕਸਰ ਘਰ ਵਾਲਿਆਂ ਨੂੰ ਹੁੰਦਾ ਇਹ ਕੀ ਤੂੰ ਗੰਦ ਪਾਏ ਆ ਲੇਕਿਨ ਮੈਂ ਕਿਹਾ ਇਹ ਗੰਦ ਮੇਰੇ ਆ ਤਾਂ ਬੜਾ ਜ਼ਰੂਰੀ ਜੇ ਇਹ ਮੇਰੇ ਨੂੰ ਇਹ ਦੱਸੋ ਕਿ ਇਸ ਤੁਹਾਡਾ ਮੁਸੱਦਾ ਆ ਗਿਆ ਛਪ ਗਿਆ ਇਕਲਾਪਾ ਛਪ ਗਿਆ ਇਸ ਤੋਂ ਬਾਅਦ ਵੀ ਅਗਲਾ ਕਲਾਮ ਜਾਰੀ ਹੈ ਜੀ ਇਨਸ਼ਾਅੱਲਾ ਕਿਉਂ ਨਹੀਂ ਇਹ ਰੱਬ ਦੀ ਦੇਣ ਹੈ ਕਿਉਂਕਿ ਇਹ ਕੰਮ ਰੁਕਦਿਆਂ ਨਹੀਂ ਮੈਂ ਸਮਝਦਾ ਵਾਂ ਕਿ ਇਹ ਖੂਨ ਦੇ ਅੰਦਰ ਹੁੰਦਾ ਔਰ ਇਹ ਵਕਫਾ ਤਾਂ ਹੋ ਸਕਦਾ ਚੁੱਕੇ ਤੁਸੀਂ ਵੀ ਮਾਸ਼ਾਅੱਲਾ ਸ਼ਾਇਰ ਹੋ ਔਰ ਕੋਈ ਵੀ ਕ੍ਰੀਏਟਿਵ ਜਿਹੜਾ ਬੰਦਾ ਹੈ ਰਾਈਟਰ ਹੈ ਕਿ ਜਾਂ ਆਰਟਿਸਟ ਹੈ ਕੋਈ ਵੀ ਹੈ ਉਹ ਜਿਸਲੇ ਆਪਣੀ ਇੱਕ ਤਖਲੀਕ ਕਰ ਲੈਂਦਾ ਅਤੇ ਉਹਨੂੰ ਇੰਝ ਫੀਲ ਹੁੰਦਾ ਕਿ ਸ਼ਾਇਦ ਆਇੰਦਾ ਮੈਂ ਨਹੀਂ ਲਿਖ ਸਕਾਂਗਾ ਫਿਰ ਕੋਈ ਨਵੀਂ ਚੀਜ਼ ਲੇਕਿਨ ਫਿਰ ਮੌਸਮ ਮਾਹੌਲ ਇਰਦ ਗਿਰਦ ਦੀ ਹਬਸ ਫਿਰ ਉਹ ਬੱਦਲ ਬਣ ਕੇ ਆਉਂਦੀ ਹੈ ਅਤੇ ਫਿਰ ਅੰਦਰੋਂ ਵਸਦੀ ਅੰਦਰ ਅਤੇ ਫਿਰ ਰੈਲ ਪੇਲ ਹੋ ਜਾਂਦੀ ਬਿਲਕੁਲ ਅਤੇ ਸਿਲਸਿਲਾ ਜਾਰੀ ਹੈ ਔਰ ਜਦ ਤੱਕ ਸਾਹ ਨੇ ਸਾਡੇ ਕੋਲ ਜੀ ਅਨਾਇਤ ਆਬਦ ਸਾਹਿਬ ਬੜੇ ਹੀ ਮਾਰੂਫ ਪਾਕਿਸਤਾਨ ਸਰ ਦੇ ਸਿੰਗਰ ਨੇ ਪਾਕਿਸਤਾਨ ਟੈਲੀਵਿਜ਼ਨ 'ਤੇ ਬਹੁਤ ਗਾ ਚੁੱਕੇ ਨੇ ਔਰ ਫਿਲਮਾਂ 'ਚ ਵੀ ਇਹਨਾਂ ਦੇ ਗੀਤ ਆਏ ਨੇ ਰੇਡੀਓ ਪਾਕਿਸਤਾਨ 'ਤੇ ਇਹਨਾਂ ਦੇ ਬੜੇ ਗਾਣੇ ਨੇ ਔਰ ਅਸੀਂ ਅਨਾਇਤ ਆਬਦ ਸਾਹਿਬ ਦਾ ਕੋਲੋਂ ਇੱਕ ਗਾਣਾ ਸੁਣਦੇ ਹਾਂ ਔਰ ਮੈਂ ਉਹਨਾਂ ਨੂੰ ਦਰਖਾਸਤ ਕਰਨਾ ਕਿ ਉਹ ਸਾਨੂੰ ਗੀਤ ਸੁਣਾਉਣ ਔਰ ਇਹ ਗੀਤ ਜਨਾਬ ਲਿਖਿਆ ਹੋਇਆ ਹੈ ਅਮੀਨ ਕੁਜਾਈ ਹੋਰਾਂ ਦਾ ਔਰ ਅਨਾਇਤ ਆਬਦ ਸਾਹਿਬ ਸੁਣਾ ਰਹੇ ਨੇ ਅਸੀਂ ਇਹਨਾਂ ਕੋਲ ਗੀਤ ਸਾਰੇ ਮੇਰੇ ਵਾਸਤੇ ਬੜੀ ਇੱਜ਼ਤ ਹੈ ਇਹ ਬਸ ਬੜਾ ਬੇਬਸ ਬਸ ਨਹੀਂ ਚੱਲਦਾ ਏ ਬਸ ਨਹੀਂ ਚੱਲਦਾ ਏ ਬਸ ਬੜਾ ਬੇਬਸ ਬਸ ਨਹੀਂ ਚੱਲਦਾ ਏ ਬਸ ਨਹੀਂ ਚੱਲਦਾ ਏ ਮੈਂ ਕੀ ਕਰਾਂ ਮਨ ਬਸ ਮੈਂ ਕੀ ਕਰਾਂ ਮਨ ਬਸ ਕਿ ਬਸ ਨਹੀਂ ਚੱਲਦਾ ਏ ਬਸ ਬੜਾ ਬੇਬਸ ਬਸ ਨਹੀਂ ਚੱਲਦਾ ਏ ਬਸ ਨਹੀਂ ਚੱਲਦਾ ਇੱਕ ਵਾਰੀ ਮੁੜ ਕੇ ਹੱਸ ਇੱਕ ਵਾਰੀ ਮੁੜ ਕੇ ਹੱਸ ਕਿ ਬਸ ਨਹੀਂ ਚੱਲਦਾ ਏ ਬਸ ਨਹੀਂ ਚੱਲਦਾ ਏ ਬਸ ਨਹੀਂ ਚੱਲਦਾ ਏ ਬਸ ਬੜਾ ਬੇਬਸ ਬਸ ਨਹੀਂ ਚੱਲਦਾ ਏ ਬਸ ਨਹੀਂ ਚੱਲਦਾ ਏ ਸਾਨੂੰ ਚੜੀ ਇਸ਼ਕ ਦੀ ਕਸ ਸਾਨੂੰ ਚੜੀ ਇਸ਼ਕ ਦੀ ਕਸ ਕਿ ਬਸ ਨਹੀਂ ਚੱਲਦਾ ਏ ਬਸ ਨਹੀਂ ਚੱਲਦਾ ਏ ਬਸ ਨਹੀਂ ਚੱਲਦਾ ਏ ਬਸ ਬੜਾ ਬੇਬਸ ਬਸ ਨਹੀਂ ਚੱਲਦਾ ਏ ਬਸ ਨਹੀਂ ਚੱਲਦਾ ਕਦੀ ਸਾਡੇ ਨਾਲ ਵੀ ਬਸ ਕਦੀ ਸਾਡੇ ਨਾਲ ਵੀ ਬਸ ਕਿ ਬਸ ਨਹੀਂ ਚੱਲਦਾ ਏ ਬਸ ਨਹੀਂ ਚੱਲਦਾ ਏ ਬਸ ਨਹੀਂ ਚੱਲਦਾ ਏ ਬਸ ਬੜਾ ਬੇਬਸ ਕਿ ਬਸ ਨਹੀਂ ਚੱਲਦਾ ਏ ਬਸ ਨਹੀਂ ਚੱਲਦਾ ਏ ਮੇਰੀ ਹੋ ਗਈ ਏ ਹੁਣ ਬਸ ਮੇਰੀ ਹੋ ਗਈ ਏ ਹੁਣ ਬਸ ਕਿ ਬਸ ਨਹੀਂ ਚੱਲਦਾ ਏ ਬਸ ਨਹੀਂ ਚੱਲਦਾ ਏ
ए बस नहीं चलता है, ए बस बड़ा बेबस ए बस नहीं चलता है, ए बस नहीं चलता है। बहुत शुक्रिया अनायत अब सर, सलामत रहो। वाकई अच्छा लगा जी, मैं कहना आ गई ये बड़ी चास। ਲਫ਼ਜ਼ਾਂ ਦੀ ਧਮਾਲ ਤੁਸੀਂ ਦੇਖੀ, ਕੀ ਬਾਤ ਹੈ ਜੀ, ਇਹ ਤੇ ਇੰਜੀ ਹੈ ਜਿਵੇਂ ਚਾਹ ਦੇ ਨਾਲ ਰਸ। ਹਾਂਜੀ ਹੁਣ ਕਰਦੇ ਯਾਰ ਬਸ ਬਸ ਨਹੀਂ ਚੱਲਦਾ, ਕੇ ਬਸ ਨਹੀਂ ਚੱਲਦਾ, ਕੇ ਬਸ ਨਹੀਂ ਚੱਲਦਾ। ਬਹੁਤ ਅੱਛਾ ਲੱਗਾ, ਆਈ ਮੀਨ ਬੜੀ ਬਾਬਾ ਔਰ ਅਮੀਨ ਕੁੰਜਾਈ ਸਾਹਿਬ ਦਾ ਕਲਾਮ ਬੜਾ ਅੱਛਾ ਲੱਗਾ। ਤੇ ਕੁੰਜਾਈ ਸਾਹਿਬ ਤੁਸੀਂ ਕੋਈ ਸਾਨੂੰ ਜਾਣਿਆ ਜਾਂਦਿਆਂ ਕੋਈ ਸੁਣਾ ਪੱਤਰ ਸੁਣਿਆ ਪੱਤਰ ਇੱਕ ਤੇ ਕਿ ਮੈਂ ਪਹਿਲੇ ਮੈਨੂੰ ਫਿਰ ਸ਼ੇਰ ਯਾਦ ਆ ਗਿਆ ਪੰਜਾਬੀ ਦੇ, ਦੋ ਚਾਰ ਕਵੋ ਤੇ ਮੈਂ ਸੁਣਾ ਦੇਵਾਂ। ਮੈਨੂੰ ਸਾੜ ਕੇ ਕੋਲਾ ਕਰ ਛੱਡਿਆ ਜੀ, ਇਹ ਕੀ ਰੋਲਾ ਕਰ ਛੱਡਿਆ ਜੀ, ਸਾੜ ਕੇ ਕੋਲਾ ਕਰ ਛੱਡਿਆ ਜੀ, ਇਹ ਕੀ ਰੋਲਾ ਕਰ ਛੱਡਿਆ ਜੀ, ਸੁਰਮੇ ਵਾਂਗ ਸਾਂ ਅੱਖ ਵਿੱਚ ਰਹਿੰਦੇ ਕੱਖੋਂ ਓਲਾ ਕਰ ਛੱਡਿਆ ਜੀ, ਔਰ ਜਦ ਦਾ ਤੁਰ ਪਰਦੇਸ ਗਿਆ ਹੈ ਚੱਦਾ ਟੁਰ ਪ੍ਰਦੇਸ਼ ਗਿਆ ਹੈ ਘਾਰੇ ਖੋਲਾ ਕਰ ਛੱਡੀ, ਔਰ ਆਖਰੀ ਸ਼ੇਰ ਕਿ ਤਕੜੀ ਤੋਲ ਕੇ ਸਜਣਾ ਸਾਨੂੰ, ਤਕੜੀ ਤੋਲ ਕੇ ਸਜਣਾ ਸਾਨੂੰ ਸ਼ੇਰ ਤੋਂ ਤੋਲਾ ਕਰ ਛੱਡੀ, ਇੱਕ ਹੀ ਰੋਲਾ ਕਰ ਛੱਡੀ, ਔਰ ਚਾਟੀ ਵਿੱਚ ਮਧਾਣੀ ਔਖੀ ਦਿਲ ਦੀ ਮੈਲ ਮੁਕਾਣੀ ਔਖੀ, ਚਾਟੀ ਵਿੱਚ ਮਧਾਣੀ ਔਖੀ ਦਿਲ ਦੀ ਮੈਲ ਮੁਕਾਣੀ ਔਖੀ, ਅੱਖੀ ਪੇਚੇ ਲੜ ਜਾਂਦੇ ਨੇ ਲਾ ਕੇ ਤੋੜ ਨਿਭਾਣੀ ਔਖੀ। ਤੇ ਇਸੇ ਤੇ ਮੈਂ ਖਤਮ ਮੈਂ ਕਰਾਂਗਾ, ਔਰ ਇਹ ਅਰਜ਼ ਕਰਾਂਗਾ ਕਿ ਸਾਨੂੰ ਚਾਹੀਦਾ ਹੈ ਕਿ ਅਸੀਂ ਆਪਣੀ ਪੰਜਾਬੀ ਮਾਂ ਬੋਲੀ ਨੂੰ ਵਧਾਈਏ, ਔਰ ਇਹਦੇ 'ਤੇ ਕੰਮ ਸਾਡਾ ਹੁੰਦਾ ਰਹੇ, ਔਰ ਜਿਵੇਂ ਤੁਸੀਂ ਮਾਸ਼ਾਅੱਲਾ ਬੜੇ ਆਪ ਸਾਹਿਬੇ ਕਲਾਮ ਔਰ ਸਾਹਿਬੇ ਕੁਦਰਤ ਔਰ ਕਾਦਰ ਹੋ ਆਪਣੇ ਕਲਾਮ 'ਤੇ, ਇਵੇਂ ਸਾਡੇ ਜੇ ਵੀ ਤੁਹਾਡੇ ਪਿੱਛੇ ਚੱਲਦੇ ਪਏ ਹਾਂ ਅਸੀਂ। ਫੁਰਕਾਨ ਭਾਈ ਆਖਰੀ ਗੱਲ ਇੱਕ, ਨਹੀਂ ਨਹੀਂ ਮੈਂ ਪਹਿਲੇ ਵਸ ਤੁਸੀਂ ਜਿਹੜਾ ਬੇਵਸ ਕੀਤਾ ਨਾ ਪਹਿਲੇ ਉਹਦੇ ਤੇ, ਕਿ ਮੈਂ ਦੋ ਕਿਤਾਬਾਂ ਕੁੰਜਾਈ ਸਾਹਿਬ ਦੀਆਂ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਇਸ ਧਰਤੀ ਵਾਸਤੇ, ਤੇ ਮੈਨੂੰ ਬੜਾ ਇਤਰਾਜ਼ ਹੁੰਦਾ ਹੈ ਕਿ ਮਾਂ ਬੋਲੀ ਮਾਂ ਮਾਂ ਹੁੰਦੀ ਹੈ ਜੀ, ਪੰਜਾਬੀ ਸਾਡੀ ਮਾਂ ਹੈ, ਕੋਈ ਬੋਲੀ ਨਹੀਂ, ਇਹ ਜੋ ਬੋਲੇਗੀ ਉਹ ਸਾਡੀ ਬੋਲੀ ਹੈ, ਇਹ ਜੋ ਕੁਝ ਵੀ ਬੋਲੇਗੀ ਚੰਗਾ ਬੋਲੇ ਮਾਂ, ਤੇ ਇਹ ਵਸ ਜਿਹੜਾ ਬੇਵਸ ਨਹੀਂ, ਇਹ ਬਸ ਜਿਹੜਾ ਬਸ ਨਹੀਂ, ਅਸੀਂ ਕਵਾਂਗੇ ਹੋਰ ਖੁੱਲ੍ਹ ਕੇ ਬਸ। ਤੀਸਰੀ ਕਿਤਾਬ ਵੀ ਕੁੰਜਾਈ ਸਾਹਿਬ ਦੀ ਮੈਂ ਤੁਹਾਡੀ ਖਿਦਮਤ 'ਚ ਪੇਸ਼ ਕਰਨੀ, ਉਹ ਵੀ ਤਿਆਰ ਹੈ, ਉਹ ਵੀ ਆ ਰਹੀ ਹੈ, ਅਤੇ ਅਸੀਂ ਸਿਰਫ ਔਰ ਸਿਰਫ ਸੂਫੀ ਦੀ ਦਿਲ ਦੀ ਰੱਬ ਦੀ ਸਾਂਝ ਦੀ ਇਕੱਠਿਆਂ ਰਹਿਣ ਦੀ ਪਿਆਰ ਮੁਹੱਬਤ ਦੀ ਗੱਲ ਕਰਨੀ ਹੈ ਜੀ, ਅਸੀਂ ਕੋਈ ਅੱਜ ਦੇ ਦੌਰ ਦੀ ਗੱਲ ਨਹੀਂ ਕਰਨੀ, ਨਾ ਅਸੀਂ ਉਹ ਛਾਪਣੀ ਹੈ, ਅਸੀਂ ਅੱਗੇ ਵੀ ਇਹੀਓ ਕਰਦੇ ਰਵਾਂਗੇ, ਇਹੀਓ ਛਾਪਦੇ ਰਵਾਂਗੇ, ਖੁੱਲ੍ਹ ਕੇ ਵਸਦੇ ਰਵਾਂਗੇ। ਇਸ਼ਕ ਆਤਿਸ਼ ਕਿਤਾਬ ਹੈ ਤਾਂ ਤਾਰੁਫ਼ ਨਹੀਂ ਹੋ ਸਕਿਆ, ਮੈਂ ਵੀ ਕਰਦਾ ਕਿ ਇਹ ਅਫਸਾਨਿਆਂ ਦੀ ਕਿਤਾਬ ਹੈ ਅਮੀਨ ਕੁੰਜਾਈ ਸਾਹਿਬ ਦੀ, ਔਰ ਸਾਰੇ ਮਿੱਤਰ ਇਸ ਕਿਤਾਬ ਨੂੰ ਪੜ੍ਹਨ, ਔਰ ਇਹ 'ਚ ਬਹੁਤ ਅੱਛੇ ਅਫਸਾਨੇ ਨੇ, ਬਹੁਤ ਅੱਛੀਆਂ ਕਹਾਣੀਆਂ ਨੇ, ਔਰ ਅਮੀਨ ਕੁੰਜਾਈ ਸਾਹਿਬ ਦੀਆਂ ਦਿਲ ਦੀਆਂ ਗੱਲਾਂ ਨੇ ਇਹਦੇ 'ਚ, ਕਿਉਂਕਿ ਕਿਸੇ ਵੀ ਰਾਈਟਰ ਨਾਲ ਉਹਦੇ ਜ਼ਾਤ ਨਾਲ ਵਾਪਰਦੀ ਜਿਹੜੀ ਚੀਜ਼ ਹੈ ਨਾ, ਉਹ ਅੰਦਰੋਂ ਇੱਕ ਹੁਸਨ ਲੈ ਕੇ ਆਉਂਦੀ ਹੈ ਲਫ਼ਜ਼, ਅਤੇ ਇਹ ਆਪ ਵੇਖਦੇ ਨੇ ਕਿ ਮੈਂ ਇਸ ਕਹਾਣੀ ਨੂੰ ਕਿਸ ਤਰ੍ਹਾਂ ਕੀ ਸ਼ਕਲ ਦੇਣੀ ਹੈ, ਅਤੇ ਸੋ ਇਹਨਾਂ ਦੀਆਂ ਦਿਲ ਦੀਆਂ ਗੱਲਾਂ ਨੇ, ਇਹਨਾਂ ਦੀ ਰੂਹ ਦੀ ਗੱਲ ਹੈ। ਇਹਦਾ ਟਾਈਟਲ ਵੀ ਦੇਖੋ, ਹੁਣ ਸਾਡੇ ਨਾਜ਼ਰੀਨ ਦੇਖ ਰਹੇ ਹੋਣਗੇ ਜਿਹੜਾ, ਔਰ ਇਹਦਾ ਟਾਈਟਲ ਹੈ ਜਿਹੜਾ, ਇਹ ਮੇਰਾ ਡਿਜ਼ਾਈਨ ਹੈ ਜੀ, ਅਤੇ ਇਹ ਤੁਸੀਂ ਦੇਖੋ ਕਿ ਇਸ਼ਕ ਆਤਿਸ਼ ਦਾ ਕੋਂਬੀਨੇਸ਼ਨ ਅਸੀਂ ਕੀ ਬਣਾਇਆ, ਕਿ ਅਸੀਂ ਲਫ਼ਜ਼ਾਂ ਤੋਂ ਬਗੈਰ ਲਫ਼ਜ਼ ਅੱਲਾ ਥੱਲੇ ਮੈਂਸ਼ਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਕੋਲ ਅੱਖ ਹੋਏਗੀ ਉਹ ਜ਼ਰੂਰ ਵੇਖੇਗਾ, ਅਤੇ ਇਹਦੇ ਅੰਦਰ ਜਿਹੜੇ ਲਫ਼ਜ਼ ਨੇ ਉਹਦੀ ਜਿਹੜੀ ਵੱਖ ਹੈ
ਔਰ ਫਿਰ ਤੁਸੀਂ ਜ਼ਰੂਰ ਸਮਝੋ। ਔਰ ਫਿਰ ਮੇਰੀ ਇੱਕ ਖੂਬਸੂਰਤ ਗੱਲ ਹੈ ਕਿ ਤੁਸੀਂ ਅੱਗ ਦਾ ਜਿਹੜਾ ਸਿੰਬੋਲਿਕਲ ਬਣਾਇਆ ਹੈ ਨਾ ਜੀ, ਸ਼ੋਲਾ, ਉਹਦਾ ਸ਼ੋਲਾ, ਉਹਨੂੰ ਅੱਗ ਦਾ ਕਲਰ ਨਹੀਂ, ਤੁਹਾਨੂੰ ਵਾਈਟ ਅਮਨ ਦਾ ਕਲਰ। ਜੀ ਬਿਲਕੁਲ ਜੀ ਬਿਲਕੁਲ ਇਹ ਬਿਲਕੁਲ ਸਲਾਮ ਹੈ ਤੁਹਾਡੀ ਪਛਾਣ ਤੁਸੀਂ ਪਛਾਣਿਆ ਹੈ ਤੁਹਾਡਾ ਜਿਹੜਾ ਨੂੰ ਦਿੱਤਾ ਨਾ ਬਹੁਤ ਸ਼ੁਕਰੀਆ ਅਮਨ ਦਾ ਕਲਰ ਦਿੱਤਾ। ਬੜੀ ਮਿਹਰਬਾਨੀ ਬੜੀ ਅੱਗ ਦੇ ਵਿੱਚ ਅਮਨ ਲੱਭ ਲੈਣਾ। ਇਹ ਇਸ਼ਕ ਲਈ ਲੱਭਦੇ ਨੇ ਜੀ ਬਿਲਕੁਲ, ਇਸ਼ਕ ਲਈ ਆਤਿਸ਼ ਹੀ ਲੱਭਦੀ ਹੈ, ਅੱਲਾਹ ਕੋਲੋਂ ਹੀ ਮਿਲੇਗੀ, ਅੱਲਾਹ ਕੋਲੋਂ ਅੱਲਾਹ ਕੋਲੋਂ ਹੀ ਮਿਲੇ। ਇਹ ਤੁਹਾਡਾ ਕਮਾਲ ਹੈ ਜੀ, ਬੜੀ ਮਿਹਰਬਾਨੀ ਦੀ ਸਿਲੈਕਸ਼ਨ ਜਿਹੜੀ ਬੜੀ ਮਿਹਰਬਾਨੀ ਜੀ, ਇਹ ਲਈ ਤੁਸੀਂ ਦਾਤ ਬੜੀ ਬਹੁਤ ਸ਼ੁਕਰ ਬੜੇ ਤੁਸੀਂ ਸਲਾਣ ਜੋ ਉਹ ਅਰੇ ਨਹੀਂ ਇਮਾਨ ਜੋ ਤੁਸੀਂ ਫਕੀਰ ਲੋਕ ਹੈ ਜੀ ਤੇ ਫਕੀਰ ਦੀ ਖਿਦਮਤ ਕਬੂਲ ਹੋ ਜਾਏ ਇਹੋ ਬੜੀ ਗੱਲ ਹੈ ਜੀ। ਅਸੀਂ ਔਰ ਅੱਜ ਦੋਨੋਂ ਹੀ ਗੁਣੀ ਲੋਕ ਨੇ, ਉਹ ਵੀ ਕ੍ਰੀਏਟਿਵ ਲੋਕ ਨੇ ਜੀ, ਔਰ ਤੈਬਾ ਬੁਖਾਰੀ ਜੀ ਦਾ ਜਿਨ੍ਹਾਂ ਦਾ ਇਹ ਮਕਤਬਾ ਹੈ ਔਰ ਜਿਨ੍ਹਾਂ ਨੇ ਕਿਤਾਬ ਛਾਪੀ, ਤੀਸਰੀ ਕਿਤਾਬ ਵੀ ਛਾਪ ਰਹੀ ਉਹਨਾਂ ਦੀ, ਅਤੇ ਅਮੀਨ ਕੁੰਜਾਈ ਸਾਹਿਬ ਦਾ ਤੁਸੀਂ ਕਲਾਮ ਵੀ ਸੁਣਿਆ, ਤੁਹਾਨੂੰ ਪਤਾ ਲੱਗ ਗਿਆ ਸੀ ਅਤੇ ਪੂਰੀ ਦੇਗ ਹੀ ਖੋਲਤੀ ਤੁਹਾਡੀ ਉਹ ਤੁਸੀਂ ਤੁਹਾਡੀ ਗੱਲ ਕੱਟ ਰਹੇ ਕਿਆ ਹੈ, ਉਹ ਵੱਡੇ ਕਹਿੰਦੇ ਹੁੰਦੇ ਸਨ ਕਿ ਦੇਗ ਦਾ ਇੱਕ ਚੋਲ ਚੱਖ ਲਓ ਤੇ ਪਤਾ ਲੱਗ ਜਾਏਗਾ, ਅਸੀਂ ਪੂਰੀ ਦੇਗ ਖੋਲਤੀ ਸੁਣੇਗੇ। ਹੁਣ ਤੁਸੀਂ ਨਾਲੇ ਖਾਓ ਨਾਲੇ ਮਜ਼ੇ ਲਵੋ ਅਤੇ ਇਹਦੇ ਨਾਲ ਹੀ ਇਜਾਜ਼ਤ ਲੈਂਦੇ ਹਾਂ, ਜਿਉਂਦੇ ਵਾਸਤੇ ਰਹੋ। ਔਰ ਇਸੇ ਤਰ੍ਹਾਂ ਫਿਰ ਕਿਸੇ ਦਿਨ ਅਮੀਨ ਸਾਹਿਬ ਨਾਲ, ਅਮੀਨ ਕੁੰਜਾਈ ਸਾਹਿਬ ਨਾਲ ਨਿਸ਼ਚਿਤ ਰੱਖਾਂਗੇ, ਵਿੱਚ ਸਾਡੀ ਭੈਣ ਤੈਬਾ ਬੁਖਾਰੀ ਵੀ ਆਉਣਗੀਆਂ, ਉਹਨਾਂ ਨੂੰ ਵੀ ਬੁਲਾਵਾਂਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹ ਬਹੁਤ ਸਾਰੇ ਪੱਖ 'ਤੇ ਗੱਲ ਕਰ ਸਕਦੀਆਂ ਨੇ। ਲੇਕਿਨ ਚੂੰਕਿ ਅੱਜ ਦੀ ਨਿਸ਼ਚਿਤ ਅਮੀਨ ਕੁੰਜਾਈ ਹੋਰਾਂ ਦੇ ਸ਼ਾਇਰੀ ਦੇ ਹਵਾਲੇ ਨਾਲ ਸੀ, ਇਸ ਲਈ ਉਹਨਾਂ ਨੇ ਉਹਦੇ 'ਤੇ ਗੱਲ ਕੀਤੀ ਹੈ। ਇਸ ਦੇ ਨਾਲ ਇਜਾਜ਼ਤ ਚਾਹੁੰਦੇ ਹਾਂ, ਲੈ ਬਈ ਯਾਰ ਹਵਾਲੇ ਰੱਬ ਦੇ ਮੇਲੇ 4 ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋ ਸੀ, ਜਿਸ ਦਿਨ ਫਿਰ ਰੱਬ ਰੱਖਾ ਅਤੇ ਅੱਲਾ ਦਿਲ।